الله أكبر الله أكبر الله أكبر الله أكبر أشهد أن لا إله إلا الله أشهد أن لا أشهد أن محمد رسول الله أشهد أن محمد رسول حي على الصلاة حي على الصلاة حي على الفلاح حي على الفلاح الله أكبر الله أكبر لا إله إلا الله الحمد لله الحمد لله نحمده ونستعينه ونستغفره ونعوذ بالله من شرور أنفسنا ومن سيئات أعمالنا
من يهده الله فلا مضل له ومن يضلله فلا هادي له ونشهد أن لا إله إلا الله وحده لا شريك له ونشهد أن محمدا عبده ورسوله أما بعد فإن خير الحديث كتاب الله وخير الهدي هدي محمد صلى الله تعالى عليه وسلم وشر الأمور محدثاتها وكل محدثة بدعة وكل بدعة ضلالة وكل ضلالة في النار اللهم صل على محمد وعلى آل محمد كما صليت على إبراهيم وعلى آل إبراهيم إنك حميد مجيد اللهم بارك على محمد وعلى آل محمد كما باركت على إبراهيم وعلى آل إبراهيم إنك حميد مجيد أما بعد فأعوذ بالله من الشيطان الرجيم بسم الله الرحمن الرحيم إن المنافقين في الدرك الأسفل من النار ولن تجد لهم نصيرا إلا الذين تابوا وأصلحوا واعتصموا بالله وأخلصوا دينهم لله فأولئك مع المؤمنين وسوف يؤتي الله المؤمنين أجرا عظيما
ہر قسم دی حمد و ثنا اللہ جل شانہ دی ذات اقدس واسطے ہے، درود و سلام آقا کائنات سید الاولین والآخرین امام اعظم امام کائنات امام المرسلین امام المجاہدین سیدنا جناب محمد الرسول اللہ صلی اللہ علیہ وآلہ وسلم دی ذات اقدس و اطہر و اعلی اور بالا وسط حضرات محترم انسان دی اے فطرت ہے کہ انسان ہر چیز خالص پسند کرتا ہے، دودھ ہوئے خالص ہوئے، گھی ہوئے خالص ہوئے، شہد ہوئے خالص ہوئے، الغرض انسان ہر اس چیز نو لائک کردا ہے پسند کردا ہے جڑی خالص ہوئے۔ حتیٰ کہ بعض بندے تے یہ بھی گل کہہ دیندے نے کہ چیز خالص ہوئے پویں پیسے ڈبل لے لو، میں دگنے پیسے دین نو تیار ہاں پر دودھ خالص ہونا چاہیے، میں تینوں پیسے ڈبل دے دیاں گا پر گھی دیسی خالص چاہیے، شہد خالص چاہیے۔ انسان خالص چیز دے پیسے ڈبل دینو تیار ہے تے ملاوٹ والی چیز دا کوئی آنا بھی بھرن لئی تیار ہے نہیں۔ بالکل اسی طریقے نال بعینہ ہی اللہ رب العزت بھی ہر اس عمل نو پسند کردے نے جڑا عمل خالص اللہ واسطے ہوئے، او دے اندر ملاوٹ نہ ہوئے، او دے اندر ریاکاری نہ ہوئے، اس عمل اندر دکھلاوا نہ ہوئے۔ نیکی کرو فیس بک پہ ڈالو، نیکی کرو واٹس اپ پہ ڈالو، نیکی کرو گوگل پہ ڈالو، نیکی کرو یوٹیوب پہ ڈالو، نیکی کرو سوشل میڈیا پہ ڈالو، نیکی کرو ٹی وی میں ڈالو، نیکی کرو اخبار میں ڈالو، نہیں، اے سارے عمل برباد نے۔ عمل کیڑا پسند ہے؟ نیکی کرو کنویں میں ڈالو، خالص عمل ہوئے اللہ نو راضی کرن واسطے ہوئے۔ اللہ فرماندے نے میرے بندے جویں تو خالص چیز دے پیسے ڈبل بھرن نو تیار ہے، ایویں تو میرے واسطے عمل خالص کر، میں تینوں او دا اجر پورا دیاں گا، بلکہ دگنا دیاں گا، بلکہ تین گنا دیاں گا، بلکہ چار گنا دیاں گا، بلکہ ایک عمل دے بدلے 10 گنا دیاں گا، 70 گنا دیاں گا، میں تینوں ایک عمل دے بدلے 700 گنا دے چھڈاں گا۔ پر عمل میرے لئے خالص ہونا چاہیے، صرف مینوں راضی کرن واسطے۔ میں تے اتھوں تک پڑھیا ہے
ਕਿ ਇੱਕ ਇਨਸਾਨ ਅਮਲ ਕਰਦਾ ਨਾ ਤੇ ਉਹਦਾ ਇਰਾਦਾ 90% ਅੱਲਾ ਨੂੰ ਰਾਜ਼ੀ ਕਰਨ ਦਾ ਤੇ 10% ਉਹਦੀ ਨੀਅਤ ਵੀ ਚਲੋ ਲੋਕ ਵੀ ਰਾਜ਼ੀ ਹੋ ਜਾਣ। ਤੇ ਕੱਲ ਕਿਆਮਤ ਦਾ ਦਿਨ ਹੋਏਗਾ, ਮੌਲਾ ਕਰੀਮ ਫਰਮਾਣਗੇ ਜਿਹੜਾ 90% ਤੂੰ ਮੇਰੇ ਲਈ ਕੀਤਾ ਜਾਂ ਮੈਂ ਤੈਨੂੰ ਉਹ ਵੀ ਛੱਡਿਆ, ਜਿੱਥੋਂ 10 ਦਾ ਅਜਰ ਲੈਣਾ ਹੀ 90 ਦਾ ਵੀ ਉੱਥੋਂ ਹੀ ਲੈ ਲੈ, ਮੇਰੇ ਕੋਲ ਤੇਰੇ ਲਈ ਕੋਈ ਅਜਰ ਨਹੀਂ। ਅੱਲਾਹ ਨੂੰ ਇਤਨੀ ਵੀ ਸ਼ਰਾਕਤ ਪਸੰਦ ਨਹੀਂ। ਇਸ ਵਾਸਤੇ ਮੇਰੇ ਪਿਆਰੇ ਭਾਈਓ, ਆਪਣੇ ਅਮਾਲ ਨੂੰ ਖਾਲਿਸ ਕਰ ਲਓ, ਆਪਣੇ ਅਮਾਲ ਅੰਦਰ ਇਖਲਾਸ ਪੈਦਾ ਕਰ ਲਓ। ਇਸ ਵਾਸਤੇ ਨਾ ਕਰਿਆ ਕਰੋ ਕਿ ਦੁਨੀਆਂ ਰਾਜ਼ੀ ਹੋ ਜਾਏ, ਦੁਨੀਆਂ ਨੂੰ ਰਾਜ਼ੀ ਕਰਨ ਵਾਸਤੇ। ਅੱਲਾਹ ਜਾਣਦਾ ਜਦੋਂ ਦਾ ਮੀਡੀਆ ਆਇਆ ਉਹਨੇ ਤੇ ਫੜ ਕੇ ਸਾਡੇ ਅਮਾਲ ਹੀ ਬਰਬਾਦ ਕਰ ਜਾ। ਬੰਦਾ ਫੈਸਲਾਬਾਦ ਫਿਰਦਾ ਹੁੰਦਾ ਤੇ ਮੈਸੇਜ ਇੰਗਲੈਂਡ ਭੁੜਕਦਾ ਹੁੰਦਾ, ਓ ਫੈਸਲਾਬਾਦ ਕੇ ਅੰਦਰ ਏਕ ਸਖੀਓ ਕੇ ਸਖੀ ਆਦਮੀ ਨੇ ਸਖਾਵਤ ਕੀ ਤਮਾਮ ਹੱਦੇ ਕ੍ਰਾਸ ਕਰਤੇ। ਰਿਆਕਾਰੀ, ਦੁਆ ਕਰੋ ਅੱਲਾ ਰਿਆਕਾਰੀ ਤੋਂ ਮਹਿਫੂਜ਼ ਫਰਮਾਏ। ਹਰ ਅਮਲ ਅੱਲਾ ਵਾਸਤੇ ਖਾਲਿਸ, ਅੱਲਾ ਦੀ ਰਜ਼ਾ, ਕਿਸੇ ਦੂਸਰੇ ਨੂੰ ਵਿਖਾਉਣਾ, ਦਿਖਲਾਉਣਾ, ਖੁਸ਼ ਕਰਨਾ, ਰਾਜ਼ੀ ਕਰਨਾ, ਉਹਦੇ ਕੋਲੋਂ ਇਨਾਮ ਲੈਣਾ, ਉਹਦੇ ਕੋਲੋਂ ਜਨਾਬ ਸ਼ਾਬਾਸ਼ ਲੈਣਾ, ਨਾ ਕਿਸੇ ਕੋਲੋਂ ਕੁਛ ਲੈਣ ਦੀ ਜ਼ਰੂਰਤ ਨਹੀਂ। ਅਮਲ ਅੱਲਾਹ ਦੀ ਰਜ਼ਾ ਵਾਸਤੇ ਖਾਲਿਸ ਕਰੋ, ਫਿਰ ਉਹਦਾ ਅਜਰ ਬੜਾ ਮਿਲੇ। ਅਗਰ ਤੇਰਾ ਅਮਲ ਪਹਾੜ ਜਿੱਤਣਾ ਲੇਕਿਨ ਲੋਕਾਂ ਵਾਸਤੇ ਹੈ, ਉਹਦਾ ਅਜਲ ਤੈਨੂੰ ਰਾਈ ਦੇ ਦਾਣੇ ਦੇ ਬਰਾਬਰ ਵੀ ਨਹੀਂ ਮਿਲਣਾ। ਤੇ ਜੇ ਤੇਰਾ ਅਮਲ ਰਾਈ ਦੇ ਦਾਣੇ ਦੇ ਬਰਾਬਰ ਹੈ ਤੇ ਰਾਜ਼ੀ ਕਰਨਾ ਅੱਲਾਹ ਨੂੰ ਮਕਸਦ ਹੈ, ਅੱਲਾਹ ਉਹਦਾ ਅਜਰ ਤੈਨੂੰ ਉਹ ਪਹਾੜ ਦੇ ਬਰਾਬਰ ਦੇ ਛੱਡੇਗਾ। ਆਈਏ ਤਵੱਜੋ ਕੀਜੀਏ, ਗੌਰ ਕੀਜੀਏ, ਜ਼ਰਾ ਇਸ ਬਾਤ ਤੇ ਗੌਰ ਕਰਨਾ ਹੈ, ਇਹ ਬੜਾ ਅਹਿਮ ਮਸਲਾ ਹੈ। ਕਿਤੇ ਸਾਡੇ ਅਮਾਲ ਦੀਆਂ ਪੰਡਾਂ ਬਰਬਾਦ ਤੇ ਨਹੀਂ ਹੋ ਰਹੀਆਂ? ਕਿਤੇ ਸਾਡੀਆਂ ਦਿਨ ਰਾਤ ਦੀਆਂ ਨੇਕੀਆਂ ਰਾਇਗਾ ਤੇ ਨਹੀਂ ਜਾ ਰਹੀਆਂ? ਜ਼ਰਾ ਅੱਜ ਇਸ ਬਾਤ ਉੱਤੇ ਗੌਰ ਕਰਨਾ ਸੰਜੀਦਗੀ ਨਾਲ। ਅੱਲਾ ਦੀ ਬਾਰਗਾਹ ਦੇ ਅੰਦਰ ਦੁਆ ਹੈ, ਮੈਂ ਜੋ ਕੁਛ ਬਿਆਨ ਕਰਾਂ ਅੱਲਾ ਮੇਰੇ ਸਮੇਤ ਸਾਨੂੰ ਸਾਰਿਆਂ ਨੂੰ ਉਹਦੇ ਤੇ ਅਮਲ ਕਰਨ ਦੀ ਤੌਫੀਕ ਅਤਾ ਫਰਮਾਏ। ਮੇਰੇ ਘਰ ਤੁਸਾਂ ਦੇ ਪੀਰੋ ਮੁਰਸ਼ਦ ਜਨਾਬ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਮੇਰੇ ਪੈਗੰਬਰ ਦੇ ਸੀਨਾ ਪਾਕ ਦੇ ਨਾਜ਼ਿਲ ਹੋਣ ਵਾਲਾ ਅੱਲਾ ਦਾ ਕੁਰਾਨ ਬਿਆਨ ਕਰਦਾ, ਫਰਮਾਇਆ ਇਨਲ ਮੁਨਾਫਿਕੀਨਾ ਫੀ ਦਰਕਿਲ ਅਸਫਲਿ ਮਿਨਨ ਨਾਰ ਵਲਨ ਤਜਿਦ ਲਹੁਮ ਨਸੀਰਾ ਇਲਲ ਲਜ਼ੀਨਾ ਤਾਬੂ ਵਅਸਲਹੂ ਵਅਤਸਮੂ ਬਿੱਲਾਹ ਵਅਖਲਸੂ ਦੀਨਹੁਮ ਲਿੱਲਾਹ ਫੌਲਾਇਕਾ ਮਅਲ ਮੁਮਿਨੀਨਾ ਵਸੌਫ ਯੁਤਿੱਲਾਹੁਲ ਮੁਮਿਨੀਨਾ ਅਜਰਨ ਅਜ਼ੀਮਾ। ਫਰਮਾਇਆ ਸੁਣੋ ਕਾਇਨਾਤ ਦੇ ਲੋਕ, ਦੁਨੀਆਂ ਵਾਲੇ ਹੋ, ਅੱਲਾ ਰੱਬੁਲ ਇੱਜ਼ਤ ਫਰਮਾਉਂਦੇ ਨੇ ਇਨਲ ਮੁਨਾਫਿਕੀਨਾ ਫੀ ਦਰਕਿਲ ਅਸਫਲਿ ਮਿਨਨ ਨਾਰ। ਫਰਮਾਇਆ ਜਿਹੜਾ ਮੁਨਾਫਿਕ ਬੰਦਾ ਹੈ ਉਹ ਜਹੰਨਮ ਦੇ ਸਭ ਤੋਂ ਨਿਚਲੇ ਗੜੇ ਅੰਦਰ ਜਾਏਗਾ। ਮੁਨਾਫਿਕ ਕੌਣ ਹੁੰਦਾ ਹੈ?
ਜਦੋਂ ਕੱਲਾ ਹੋਵੇ ਉਦੋਂ ਵੱਧ ਹੁੰਦਾ ਏ, ਜਦੋਂ ਲੋਕਾਂ ਵਿੱਚ ਆ ਜਾਏ ਉਦੋਂ ਨੇਕ ਹੁੰਦਾ ਏ। ਮੁਨਾਫਿਕ ਕੌਣ ਹੁੰਦਾ ਹੈ? ਘਰ ਹੋਵੇ ਤੇ ਬੇਨਮਾਜ਼ੀਏ, ਮਸਜਿਦ ਤੇ ਆ ਜਾਏ ਤੇ ਨਮਾਜ਼ੀ ਬਣ ਜਾਂਦਾ ਹੈ। ਘਰ ਹੋਵੇ ਤੇ ਬਦ ਅਖਲਾਕ ਏ, ਬਾਹਰ ਆਵੇ ਤੇ ਅਖਲਾਕ ਵਾਲਾ ਏ, ਉੱਤੋਂ ਹੋ ਰੇ ਵਿੱਚੋਂ ਹੋ ਰੇ। ਇਨਲ ਮੁਨਾਫਿਕੀਨਾ ਫੀ ਦਰਕਿਲ ਅਸਫਲਿ ਮਿਨਨ ਨਾਰ। ਐਸਾ ਬੰਦਾ ਜਿਹੜਾ ਉੱਤੋਂ ਹੋਰ ਹੋਵੇ ਵਿੱਚੋਂ ਹੋਰ ਹੋਵੇ ਉਹ ਮੁਨਾਫਿਕ ਹੁੰਦਾ। ਅੱਲਾ ਤਾਲਾ ਇੰਜ ਦੀ ਮੁਨਾਫਕਤ ਤੋਂ ਮਹਿਫੂਜ਼ ਫਰਮਾਉ। ਉੱਚੀ ਆਮੀਨ ਆਖੋ। ਅੱਲਾ ਖੁ ਅਕਬਰ। ਸਿਆਣੇ ਕਹਿੰਦੇ ਨੇ ਜਿਹੜੀ ਹੋਵੇ ਖਾਬ ਬੈੜੀ ਹੁੰਦੀ ਉਸ ਦੀਏ ਤਾਬੀਰ ਚੰਗੀ, ਤੇ ਕਈ ਫਲ ਖਾਨ ਵਿੱਚ ਹੈਨ ਕੌੜੇ ਪਰ ਹੁੰਦੀ ਉਹਨਾਂ ਦੀਏ ਤਾਸੀਰ ਚੰਗੀ, ਤੇ ਬੰਦਿਆਂ ਵਿੱਚੋਂ ਕਈ ਬੰਦੇ ਹੈ ਇੰਜ ਦੇ। ਅੱਲਾ ਅੱਲਾ ਬੰਦਿਆਂ ਵਿੱਚੋਂ ਕਈ ਬੰਦੇ ਹੈ ਇੰਜ ਦੇ, ਵਿੱਚੋਂ ਗੰਦੇ ਤੇ ਉੱਤੋਂ ਤਸਵੀਰ ਚੰਗੀ। ਉਹ ਚੰਗਾ ਉਸ ਨੂੰ ਜਾਣ ਤੂੰ ਐ ਆਬਿਦ, ਜਿਸ ਬੰਦੇ ਦੀ ਹੋਵੇ ਅਖੀਰ ਚੰਗੀ। ਅੱਲਾਹੁ ਅਕਬਰ। ਇਨਲ ਮੁਨਾਫਿਕੀਨਾ ਫੀ ਦਰਕਿਲ ਅਸਫਲ ਮਿਨਨ ਨਾਰ। ਜਹੰਨਮ ਦੇ ਨਿਚਲੇ ਗੜੇ ਦੇ ਅੰਦਰ ਮੁਨਾਫਿਕ ਜਾਏਗਾ। ਰਹਿਮਤਾਂ ਕੋਈ ਨਹੀਂ ਲੱਭਣਗੀਆਂ, ਮਗਫਰਤਾਂ ਕੋਈ ਨਹੀਂ ਲੱਭਣਗੀਆਂ, ਅੱਲਾ ਦੀਆਂ ਨੁਸਰਤਾਂ ਵੀ ਕੋਈ ਨਹੀਂ ਲੱਭਣਗੀਆਂ। ਹਾਂ ਅਲਬਤਾ ਇੱਕ ਬੰਦੇ ਲਈ ਰਹਿਮਤਾਂ ਵੀ ਨੇ, ਇੱਕ ਬੰਦੇ ਲਈ ਬਰਕਤਾਂ ਵੀ ਨੇ, ਇੱਕ ਬੰਦੇ ਲਈ ਨੁਸਰਤਾਂ ਵੀ ਨੇ। ਉਹ ਕਿਹੜਾ ਬੰਦਾ ਹੈ? ਫਰਮਾਇਆ ਇਲਲਜ਼ੀਨਾ ਤਾਬੂ, ਉਹ ਬੰਦਾ ਜਿਹਨੇ ਤੌਬਾ ਕਰ ਲਈ, ਵਾ ਅਸਲਹੂ ਆਪਣੇ ਅਮਾਲ ਦੀ ਸਲਾਹ ਕਰ ਲਈ, ਵਾ ਤਸਮੂ ਬਿੱਲਾ ਕੁਰਾਨ ਸੁਨਤ ਨੂੰ ਪਕੜ ਲਿਆ, ਵਾ ਆਪਣੀ ਨੀਅਤ ਨੂੰ ਖਾਲਿਸ ਕਰ ਲਿਆ, ਨਮਾਜ਼ ਅੱਲਾ ਵਾਸਤੇ, ਰੋਜ਼ਾ ਅੱਲਾ ਵਾਸਤੇ, ਸਜਦਾ ਅੱਲਾ ਵਾਸਤੇ, ਰਕੂ ਅੱਲਾ ਵਾਸਤੇ, ਕਿਆਮ ਅੱਲਾ ਵਾਸਤੇ, ਰਾਤ ਦੀ ਤਿਲਾਵਤ ਅੱਲਾ ਵਾਸਤੇ, ਮਸਜਿਦ ਤੇ ਖਰਚ ਕੀਤਾ ਅੱਲਾ ਵਾਸਤੇ, ਮਦਰਸੇ ਨੂੰ ਦਿੱਤਾ ਅੱਲਾ ਵਾਸਤੇ, ਗਰੀਬ ਨੂੰ ਦਿੱਤਾ ਅੱਲਾ ਵਾਸਤੇ, ਯਤੀਮ ਨੂੰ ਦਿੱਤਾ ਅੱਲਾ ਵਾਸਤੇ, ਮਿਸਕੀਨ ਨੂੰ ਦਿੱਤਾ ਅੱਲਾ ਵਾਸਤੇ। ਵਾ ਆਖਲਾ ਸੂਦੀ ਨਾ ਖੁਬ, ਫਰਮਾਇਆ ਆਪਣੇ ਅਮਲ ਨੂੰ ਅੱਲਾ ਲਈ ਖਾਲਿਸ ਕਰ ਲਿਆ। ਫਰਮਾਇਆ ਇਹ ਲੋਕ ਮੋਮਨਾਂ ਵਿੱਚੋਂ ਹੋ ਜਾਏਗਾ। ਅੱਲਾ ਮੋਮਨ ਕੌਣ ਨੇ? ਫਰਮਾਇਆ ਵਸੂਫਾ ਯੂਤਿਲਾਹੁਲ ਮੁਮਿਨੀਨਾ ਅਜਰਨ ਅਜ਼ੀਮਾ। ਫਰਮਾਇਆ ਜਿਸ ਬੰਦੇ ਦੀ ਨੀਅਤ ਖਾਲਸ ਏ ਉਹ ਬੰਦਾ ਮੋਮਨ ਏ, ਤੇ ਜਿਹੜਾ ਮੋਮਨ ਏ ਉਹਨੂੰ ਮੈਂ ਅਜਰੇ ਅਜ਼ੀਮ ਅਤਾ ਕਰਾਂਗਾ। ਮੁਹੱਦਸੀਨ ਉਹ ਮੁਫਸਰੀਨ ਫਰਮਾਉਂਦੇ ਨੇ ਅਜਰੇ ਅਜ਼ੀਮ ਦੇ ਦੋ ਮਾਨੇ ਨੇ। ਨੰਬਰ ਇੱਕ, ਅੱਲਾ ਤਾਲਾ ਮੁਖਲਸ ਬੰਦੇ ਨੂੰ ਜੰਨਤ ਦਾ ਦਾਖਲਾ ਸਭ ਤੋਂ ਪਹਿਲੇ ਅਤਾ ਕਰੇਗਾ, ਤੇ ਨੰਬਰ ਦੋ, ਮੁਖਲਸ ਬੰਦੇ ਨੂੰ ਜੰਨਤ ਦੇ ਅੰਦਰ ਅੱਲਾ ਸਭ ਤੋਂ ਪਹਿਲਾਂ ਆਪਣਾ ਦੀਦਾਰ ਨਸੀਬ ਫਰਮਾਏਗਾ। ਵੈਸੇ ਤੇ ਦੀਦਾਰ ਸਾਰਿਆਂ ਨੂੰ ਹੋਣਾ ਹੈ, ਹਰ ਜਨਤੀ ਨੂੰ, ਲੇਕਿਨ ਸਭ ਤੋਂ ਪਹਿਲੇ ਅੱਲਾਹ ਦਾ ਦੀਦਾਰ ਮੁਖਲਸਾਂ ਕਰਨਾ ਹੈ, ਉਹਨਾਂ ਕਰਨਾ ਜਿਨ੍ਹਾਂ ਵਿੱਚ ਇਖਲਾਸ ਹੈ, ਉਹਨਾਂ ਕਰਨਾ ਜਿਨ੍ਹਾਂ ਦੀਆਂ ਨੀਤਾਂ ਖਾਲਿਸ ਨੇ, ਉਹਨਾਂ ਕਰਨਾ ਜਿੰਨਾ ਹਰ ਅਮਲ ਕੀਤਾ ਅੱਲਾ ਦੀ ਰਜ਼ਾ ਵਾਸਤੇ। ਉਹ ਦੁਆ ਕਰੋ ਅੱਲਾ ਆਪਣਾ ਦੀਦਾਰ ਵੀ ਦੇਵੇ ਤੇ ਅੱਲਾ ਜੰਨਤ ਵੀ ਅਤਾ ਫਰਮਾ ਛੇ। ਜਾਣਾ ਕਿ ਨਹੀਂ ਜੰਨਤ ਚ? ਉੱਥੇ ਜਾਣਾ ਕਿ ਇੱਥੇ ਜਾਣਾ? ਇੱਥੇ ਵੀ ਆਪਸ਼ਨ ਹੈ, ਵੈਸੇ ਇੱਥੇ ਵਾਲੀ ਆਪਸ਼ਨ ਸਾਨੂੰ ਪਸੰਦ ਨਾ, ਅਸੀਂ ਨਹੀਂ ਜਾਣਦੇ ਕਿਹੜਾ ਜਾਵੇ ਕਿਹੜਾ ਸਿਰ ਪੜਵਾਏ, ਸਾਡੇ ਕੋਲ ਨਹੀਂ ਪੜਵਾਏ ਜਾਂਦੇ, ਸਿੱਧੀ ਜੀ ਗੱਲ। ਅੱਲਾ ਅਸੀਂ ਕਿੱਥੇ ਜਾਣਾ? ਉਹ ਜੰਨਤ ਜਿਹਦੇ ਵਿੱਚ ਹਮੇਸ਼ਾ ਜਵਾਨੀ,
ਅਸੀਂ ਇਹਦੇ ਜਾਣਾ। ਉਹ ਜੰਨਤ ਜੇ ਦੇ ਵਿੱਚ ਕੀ ਮੌਲਾਨਾ ਸ਼ਰੀਫ ਸਾਹਿਬ ਫਰਮਾਉਂਦੇ ਹੁੰਦੇ ਸਨ, ਉੱਥੇ ਜਾਣਾ ਤੇ ਆਵਾਜ਼ ਆਉਣੀ ਹੈ ਸਲਾਮ ਉਹਨਾਂ ਲਈ ਕੁਮ, ਤੇ ਜਿਹੜੇ ਇੱਥੇ ਜਾਂਦੇ ਨੇ ਲੰਘਣ ਲੱਗਦੇ ਨੇ ਆਵਾਜ਼ ਆਉਂਦੀ ਹੈ ਡਾਂਗ ਉਹਨਾਂ ਲਈ ਕੁਮ, ਲੰਘ ਨਹੀਂ ਤਾਂ ਡਾਂਗ ਪੈਂਦੀ ਉਸ ਸਿਰ ਚ। ਉਹ ਜੰਨਤ ਜੇ ਦੇ ਵਿੱਚ ਹਮੇਸ਼ਾ ਜਵਾਨੀ, ਜਿਹਦੇ ਵਿੱਚ ਮਛਲੀ ਦੀ ਬੈਲੀ ਮਹਿਮਾਨੀ, ਜਿਹਦੇ ਵਿੱਚ ਮਛਲੀ ਦੀ ਬੈਲੀ ਮਹਿਮਾਨੀ, ਜਿਹਦੇ ਵਿੱਚ ਸੋਨੇ ਤੇ ਚਾਂਦੀ ਦੇ ਬਰਤਨ, ਨਸੀਬਾਂ ਵਾਲੇ ਸੁਬਾਨ ਅੱਲਾ ਵਰਤਣ। ਉਹ ਜੰਨਤ ਜੇ ਦੇ ਵਿੱਚ ਜ਼ਮਰਦੀ ਜ਼ਮੀਨਾਂ, ਜ਼ਮੀਨਾਂ ਤੇ ਵਿਛੀਆਂ ਸਬਜ਼ ਰੰਗ ਕਲੀਨਾ, ਕਲੀਨਾ ਤੇ ਰੇਸ਼ਮ ਦੇ ਤਕੀਏ ਲੱਗੇ ਨੇ, ਬੜੀ ਐਸ਼ੋ ਇਸ਼ਰਤ ਦੇ ਦਰਿਆ ਵਗੇ ਨੇ। ਅੰਦਾਜ਼ਾ ਨਾ ਜੰਨਤ ਦਾ ਫੈਸਲਾ ਬਾਦਿਓ, ਅੰਦਾਜ਼ਾ ਨਾ ਜੰਨਤ ਦਾ ਕਦੀ ਲਾ ਸਕੋਗੇ, ਕਿਹੜੀ ਕਿਹੜੀ ਨਿਮਤ ਨੂੰ ਜੁਟਲਾ ਸਕੋਗੇ। ਅੱਲਾਹੁ ਅਕਬਰ, ਅੱਲਾਹ ਤਵੱਜੂ ਕਰਨਾ ਦਰਾ ਮੇਰੀ ਗੱਲ ਤੁਸਾਂ ਦੇ ਪੀਰੋ ਮੁਰਸ਼ਦ ਜਨਾਬ ਦੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੇ ਸੀਨਾ ਪਾਕ ਤੇ ਨਾਜ਼ਿਲ ਹੋਣ ਵਾਲਾ ਕੁਰਾਨ ਹੈ। ਫਰਮਾਇਆ ਆਊਜ਼ੂ ਬਿੱਲਾਹਿ ਮਿਨਸ਼ਸ਼ੈਤਾਨਿਰ ਰਜੀਮ, ਇਨਲ ਮੁਨਾਫਿਕੀਨ ਫੀ ਦਰਕਿਲ ਅਸਫਲ ਮਿਨਲ ਨਾਰ ਵਲਨ ਤਜਿਦ ਲਹੁਮ ਨਸੀਰਾ ਇਲਾ ਲਜ਼ੀਨ ਤਾਬੂ ਵਅਸਲਮੂ ਵਅਤਸਮੂ ਬਿੱਲਾਹ ਵਅਖਲਸੂ ਦੀਨਹੁਮ ਲਿਲਾਹਿ ਫਉਲਾਇਕਾ ਮਅਲ ਮੁਮਿਨੀਨ ਵਸਵਫ ਯੂਤਿ ਅਕਬਰ। ਅੱਲਾ ਤਵੱਜੋ ਕਰਨਾ ਦੂਸਰਾ ਮੁਕਾਮ ਅੱਲਾ ਦੇ ਕੁਰਾਨ ਦਾ, ਫਰਮਾਇਆ ਬਮਾ ਉਮਿਰੂ ਇਲਾ ਲਿਯਅਬੁਦੁੱਲਾਹਾ, ਇਲਾ ਲਿਯਅਬੁਦੁੱਲਾਹਾ, ਲਿਯਅਬੁਦੁੱਲਾਹਾ ਮੁਖਲਿਸੀਨ ਲਹੁ ਦੀਨ। ਅੱਲਾ ਅੱਲਾ, ਫਰਮਾਇਆ ਕਾਇਨਾਤ ਦੇ ਲੋਗੋ, ਤਕਰੀਬਨ ਅੱਲਾ ਦਾ ਹਰ ਨਬੀ ਨੂੰ ਹੁਕਮ ਦਿੱਤਾ ਗਿਆ, ਹਰ ਰਸੂਲ ਨੂੰ ਹੁਕਮ ਦਿੱਤਾ ਗਿਆ, ਕਿਸ ਗੱਲ ਦਾ? ਇਲਾ ਲਿਯਅਬੁਦੁੱਲਾਹ। ਹਰ ਨਬੀ ਦੁਨੀਆ ਤੇ ਲੋਕਾਂ ਨੂੰ ਆ ਕੇ ਕਹਿੰਦਾ ਰਿਹਾ, ਲੋਗੋ ਨੇਕੀਆਂ ਕਰੋ ਤੇ ਖਾਲਿਸ ਅੱਲਾ ਵਾਸਤੇ ਕਰਿਆ ਕਰੋ, ਸਜਦੇ ਕਰੋ ਤੇ ਖਾਲਿਸ ਅੱਲਾ ਵਾਸਤੇ ਕਰਿਆ ਕਰੋ। ਇਲਾ ਲਿਯਅਬੁਦੁੱਲਾਹ ਮੁਖਲਿਸੀਨ ਲਹੁ ਦੀਨ, ਹਰ ਅਮਲ ਅੱਲਾ ਦੀ ਰਜ਼ਾ ਵਾਸਤੇ ਖਾਲਿਸ ਹੋ ਕੇ ਕਰਿਆ ਕਰੋ ਨਾ, ਅੱਲਾ ਉਹਦਾ ਅਜਰ ਬੜਾ ਅਦਾ ਕਰਦਾ, ਅੱਲਾ ਉਸ ਅਮਲ ਦਾ ਸਵਾਬ ਬੜਾ ਅਦਾ ਕਰਦਾ ਜਿਹੜਾ ਅਮਲ ਅੱਲਾ ਦੀ ਰਜ਼ਾ ਵਾਸਤੇ ਖਾਲਿਸ ਬੰਦਾ ਕਰਦਾ। ਹਦੀਸ ਪਾਕ ਅੰਦਰ ਆਉਂਦਾ, ਨਬੀ ਪਾਕ ਸਲਾਤੁ ਵਸਲਾਮ ਨੇ ਫਰਮਾਇਆ, ਮੇਰੇ ਆਕਾ ਫਰਮਾਉਂਦੇ ਨੇ, ਮਨ ਸੱਲਾ ਅਲਈਆ ਮਿਨ ਉਮਤੀ ਸਲਾਤਨ ਵਾਹਿਦਨ ਮੁਖਲਿਸਨ, ਸਲਾਤਨ ਵਾਹਿਦਨ ਮੁਖਲਿਸਨ। ਫਰਮਾਇਆ ਜਿਹੜਾ ਬੰਦਾ ਮੇਰੀ ਉਮਤ ਦੇ ਵਿੱਚੋਂ ਮੇਰੀ ਸਾਤ ਉੱਤੇ ਇੱਕ ਦਫਾ ਦਰੂਦ ਪਾਕ ਪੜਦਾ ਮੁਖਲਿਸਨ, ਅੱਲਾ ਵਾਸਤੇ ਖਾਲਿਸ ਕਰਕੇ, ਨੀਅਤ ਸਾਫ ਕਰਕੇ, ਜਿਹੜਾ ਬੰਦਾ ਮੇਰੇ ਉੱਤੇ ਇੱਕ ਦਫਾ ਦਰੂਦ ਪੜਦਾ ਏ, ਅੱਲਾ ਤਾਲਾ 10 ਗੁਨਾਹ ਮਾਫ ਕਰਦੇ ਨੇ, 10 ਦਰਜੇ ਬੁਲੰਦ ਕਰਦੇ ਨੇ, ਔਰ 10 ਰਹਿਮਤਾਂ ਦਾ ਨਜ਼ੂਲ ਕਰਦੇ ਨੇ। ਤੇ ਅੱਲਾ ਤਾਲਾ ਉਸ ਬੰਦੇ ਦੇ ਨਾਮਾ ਅਮਾਲ ਅੰਦਰ 10 ਨੇਕੀਆਂ ਵੀ ਲਿਖ ਦਿੰਦੇ ਨੇ। ਇੱਕ ਵਾਰੀ ਦਰੂਦ ਪੜਨ ਨਾਲ 4 ਅੱਲਾ ਤਾਲਾ ਰਹਿਮਤਾਂ 4 ਫਾਇਦੇ ਕਰਦੇ,
رحمت بھی ہو گئی، برکت بھی ہو گئی، درجے بھی بلند ہو گئے، گناہ بھی معاف ہو گئے. کیوں ہوئے؟ کیونکہ انہیں پڑھیا خالص اللہ واسطے. اے نہیں جدو بجلی ہے تو سپیکر چ پڑھنا ہے، تو جدو بجلی کوئی نہیں پڑھنا ہی کوئی نہیں. انج بھی تو ہے نا، جے بجلی آ گئی تو سپیکر چ درود دبل دبل کے، تو جے بجلی کوئی نہیں تو انجی اذان ہے. یہ پھر اللہ واسطے تنا نہ ہویا. اللہ اللہ خالص اللہ واسطے پڑھیا کر درود، آقا تے درود تے سلام پڑھیے، اوے آقا تے درود تے سلام پڑھیے، ہر گھڑی ہر صبح و شام پڑھیے، پڑھیا درود تے بلاواں ٹل گئیاں، کملی والا آیا تے بہاراں مل گئیاں، کملی والا آیا تے بہاراں مل گئیاں. اللہ اکبر، اللہ توجہ کرنا ذرا، جب زباں پر محمد کا نام آ گیا صلی اللہ علیہ وسلم، جب زباں پر محمد کا نام آ گیا، جب زباں پر محمد کا نام آ گیا، جب زباں پر محمد کا نام آ گیا، آسمان سے درود و سلام آ گیا، آسمان سے درود و سلام آ گیا. اللہ اکبر، اللہ توجہ کرنا، حضرات تیزی وقار نیت خالص کر کے پڑھیا کر، سپیکر سامنے ہووے تامی درود پڑھیا کر، نا سامنے ہووے تامی پڑھیا کر، اینو کہندے نے خالص درود پڑھنا. اللہ اکبر، اللہ ایک اور ہے تم لیدا فرما، قرآن پاک دی فرمایا، اللہ رب العزت فرما دے نے فرمایا، اللہ دین الخالص، فرمایا کائنات دے لوگو، اللہ تعالی ہر اس عمل نو پسند کر دے جڑا خالص ہووے، اللہ نو راضی کرن واسطے ہووے، اللہ دی رضا واسطے ہووے. خالص عمل چھوٹا جا کر اللہ بڑا جرتا کرے گا. ایک حدیث ذرا توجہ نال سن لینا، سیدنا حضرت ابو ہریرہ رضی اللہ تعالی عنہ بیان کر دے نے، میں نبی پاک السلام کو سوال کیتا، اللہ دے محبوب پیغمبر مینوں ذرا ایک سوال دا جواب دینا. فرمایا جی جی ابو ہریرہ، کیڑا سوال ہے؟ محبوبا دسو، قیامت والے دن تہاڈی شفاعت دا سب تو زیادہ فائدہ کنوں ہوئے گا؟ سب تو زیادہ تہاڈی شفاعت دا فائدہ کنوں ہوئے گا؟ سب تو زیادہ بینیفٹ تہاڈی شفاعت دا کیڑا بندہ لے؟ نبی پاک علیہ الصلوۃ والسلام نے فرمایا، آقا فرماتے ہیں، سن ابو ہریرہ، میری شفاعت دا سب تو زیادہ فائدہ اس بندے نو ہوئے گا، کیڑا بندہ؟ من قال لا الہ، من قال لا الہ الا اللہ یصدقو، جڑا بندہ لا الہ الا اللہ ایک واری پڑھتا ہے خالصا، خالصا، من قال لا الہ الا اللہ خالصا. فرمایا کائنات دے لوگو، میرے پیغمبر نے فرمایا، جس بندے نے اپنی پوری زندگی دے اندر، پوری زندگی دے اندر صرف ایک مرتبہ، ایک مرتبہ دلوں ہو کے، ایمانوں ہو کے، مخلص ہو کے، صرف ایک دفعہ پوری زندگی دے اندر لا الہ الا اللہ پڑھ لیے، فرمایا میں اوتی سفارش کراں گا، رب میری من کو جنت دا داخلہ دے چھڑے گا. صرف ایک بار من قال لا الہ الا اللہ مخلصا، جس بندے نے لا الہ الا زندگی 70 سال دی زندگی چکو وری پڑھیا، لیکن پڑھیا مخلص ہو کے. ایتھے لا الہ الا دا سٹائل ہی وکھرا ہے، سیلا والی تسبیح چلی ہے او جویں مندری پائی دی نا، ایویں ایتھے پے جان، ایتھوں نظر ہوندا رہندا تے ٹک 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 ٹک،
ਪਤਾ ਲੱਗਦਾ ਰਹਿੰਦਾ ਵੀ ਜਨਾਬ ਇਹ ਚੌਧਰੀ ਸਾਹਿਬ ਕਿੰਨੀ ਕੁ ਵਾਰੀ ਲਾ ਇਲਾ ਇਲਾ ਪੜ੍ਹ ਰਹੇ। ਫਿਰ ਇੱਕ ਵੱਡੀ ਸਾਰੀ ਚੱਲੀ, ਉਹ ਵੱਡੀ ਸਾਰੀ ਉਹ ਗੜਾਚ ਗੜਾਚ ਗੜਾਚ, ਉਹਦੀ ਆਵਾਜ਼ ਵੀ ਆਉਂਦੀ ਵਾਹਵਾ ਸਾਰੀ। ਅਤੇ ਕਈਆਂ ਮਣਕੇ ਰੱਖੇ ਨੇ, ਮਣਕੇ ਅਤੇ ਮਣਕਾ ਠਾ, ਮਣਕਾ ਮਣਕੇ ਅਤੇ ਮਣਕਾ ਠਾ, ਅਤੇ ਕਈ ਜੱਲੀਆਂ ਪਾਉਂਦੇ ਲਾ ਲਾ ਹੈ ਇੰਜ ਧੌਣ ਹਿਲਾਉਂਦੇ ਨੇ। ਡਰ ਲੱਗਦਾ ਵੀ ਮੈਂ ਹੋਰ ਚਾਰ ਇੱਕ ਵਾਰੀ ਕੀਤਾ ਅਤੇ ਧੌਣ ਲੱਥ ਕੇ ਉਹ ਜਾ ਪੈਣੀ। ਇਤਨਾ ਪੜਿਆ ਕਰ ਕਲਮਾ, ਕਲਮਾ ਪੜਨਾ ਹੀ ਤੇ ਖਲੂਸ ਨਾਲ ਪੜ, ਜੱਲੀਆਂ ਨਾਲ ਨਾ ਪੜ, ਦਿਖਲਾਵੇ ਵਾਸਤੇ ਨਾ ਪੜ, ਡਿਜੀਟਲ ਤਸਵੀਆਂ ਤੇ ਬਟਨ ਨੱਪ ਨੱਪ ਕੇ ਨਾ ਪੜ। ਤੂੰ ਲੋਕਾਂ ਨੂੰ ਰਾਜ਼ੀ ਕਰਨਾ ਕਿ ਰੱਬ ਨੂੰ ਕਰਨਾ? ਰੱਬ ਦੀ ਰਜ਼ਾ ਵਾਸਤੇ ਇੱਕੋ ਵਾਰੀ ਪੜ ਲੈ ਕਾਫੀ ਹੈ। ਮੇਰੇ ਪੈਗੰਬਰ ਨੇ ਫਰਮਾਇਆ ਸੀ ਆਪਣੇ ਇੱਕ ਕਰੀਬੀ ਨੂੰ, ਇੱਕ ਵਾਰੀ ਪੜ ਦੇ, ਇੱਕ ਦਫਾ ਪੜ ਦੇ, ਪੜਨਾ ਤੇਰਾ ਕੰਮ ਹੈ, ਰੱਬ ਨਾਲ ਲੜ ਕੇ ਜੰਨਤ ਲੈ ਕੇ ਦੇਣਾ ਮੇਰਾ ਕੰਮ ਹੈ। ਆਖਿਆ ਸੀ ਕਿ ਨਹੀਂ ਆਖਿਆ? ਇੱਕ ਵਾਰੀ ਪੜ, ਸਿਰਫ ਇੱਕ ਵਾਰੀ ਪੜ। ਇਖਲਾਸ ਬੜੀ ਚੀਜ਼ ਹੈ ਭਾਈ, ਆਪਣੇ ਆਪਣੇ ਅਮਾਲ ਅੰਦਰ ਖਲੂਸ ਪੈਦਾ ਕਰੋ। ਅੱਲਾ ਅੱਲਾ ਤਵੱਜੋ ਕਰਨਾ ਕਦਰਾਂ ਤੇ ਸੀ। ਮੈਂ ਬੰਦਿਆਂ ਨੂੰ ਵੇਖਿਆ, ਬੰਦਿਆਂ ਦੇ ਬੰਦਿਆਂ ਦੀਆਂ ਕਰਤੂਤਾਂ ਅਜੀਬ ਹੋ ਗਈਆਂ ਨੇ। ਸਾਰੇ ਇਲਾਕੇ ਦੇ ਤਾਜਰ ਇਕੱਠੇ ਹੋ ਕੇ ਜਨਾਬ ਰੁਪਈਆ ਹਜ਼ਾਰ ਹਜ਼ਾਰ ਪਾ ਕੇ, ਅਤੇ ਫਿਰ ਕੀ ਕਰਦੇ ਨੇ, ਸਾਰੇ ਹਜ਼ਾਰ ਹਜ਼ਾਰ ਰੁਪਈਆ ਵਾਲਾ ਐਡਾ ਕੁ ਪੈਕਟ ਬਣਾਉਂਦੇ ਨੇ, ਕਿਲੋ ਚੀਨੀ ਅਤੇ ਕਿਲੋ ਜਨਾਬ ਮਿਰਚ ਪਾਈਆ ਮਿਰਚਾਂ ਅਤੇ ਜਨਾਬ ਕਿਲੋ ਘਿਓ, ਅਤੇ ਫਿਰ ਗਰੀਬਾਂ ਨੂੰ ਲੰਮੀ ਲੈਣ 'ਚ ਲਾ ਕੇ ਧੁੱਪੇ ਖੜਾ ਕਰਦੇ ਨੇ, ਅਤੇ ਫਿਰ ਜਨਾਬ ਐਡਾ ਕੁ ਉਹ ਛਾਪਰ ਬਣਾਇਆ ਖੁਸ਼ਕ ਰਾਸ਼ਨ ਦਾ, ਅਤੇ ਫਿਰ ਨਾਲ ਇੱਕ ਹੱਥ ਗਰੀਬ ਦਾ, ਇੱਕ ਤਾਜਰ ਸਾਹਿਬ ਦਾ ਆਪਦਾ, ਅਤੇ ਫਿਰ ਇੱਥੇ ਰੱਖ ਕੇ ਫੋਟੋ ਬਣਾਇਆ, ਇੱਥੇ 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 ਫੋਟੋ ਖਿੱਚ ਕੇ ਫਿਰ ਅਗਲੇ ਦਿਨ ਫੇਸਬੁੱਕ 'ਤੇ ਲਾਉਂਦੇ ਨੇ, ਇਹ ਮੈਂ ਤਾਜਰ ਸਾਹਿਬ ਗਰੀਬੋਂ ਮੈਂ ਚੌਧਰੀ ਸਾਹਿਬ ਖੁਸ਼ਕ ਰਾਤਨ ਰਾਸ਼ਨ ਤਕਸੀਮ ਕਰਦੇ ਹੋਏ। ਅੱਲਾ ਕਰੇ ਤੈਨੂੰ ਖੁਸ਼ਕੀ ਪੈ ਜਾਏ, ਖੁਸ਼ਕ ਰਾਤਨ ਵਰਤਾਂ ਦਾ ਫਿਰਨਾ। ਏਡੀ ਰਿਆਕਾਰੀ, ਏਡਾ ਦਿਖਲਾਵਾ, ਕਈ ਗਰੀਬਾਂ ਦਾ ਪਤਾ ਹੀ ਉੱਦਣ ਲੱਗਦਾ ਵੀ ਆਹ ਵੀ ਗਰੀਬ ਹੈ। ਗਰੀਬਾਂ ਦੀ ਤਜ਼ਲੀਲ ਹੈ ਔਰ ਨੇਕੀਆਂ ਦਾ ਦਿਖਲਾਵਾ ਹੈ। ਅੱਲਾ ਅੱਲਾ ਤਵੱਜੋ ਕਰਨਾ ਖਦਰਾ ਤੇ ਸੀ, ਵਕਾਰ ਗੌਰ ਕਰਦੇ ਜਾਣਾ। ਅੱਲਾ ਦਾ ਵਾਸਤਾ ਜੀ, ਅੱਲਾ ਦਾ ਵਾਸਤਾ ਹੈ, ਆਪਣੀਆਂ ਨੀਯਤਾਂ ਖਾਲਿਸ ਕਰ ਲਓ ਅੱਲਾ ਦੀ ਰਜ਼ਾ ਵਾਸਤੇ। ਜਦੋਂ ਦਾ ਮੀਡੀਆ ਆਮ ਹੋ ਗਿਆ, ਜਦੋਂ ਦੀ ਫੇਸਬੁੱਕ ਆਮ ਹੋ ਗਈ ਹੈ, ਜਦੋਂ ਦਾ ਵਟਸਐਪ ਅਤੇ ਮਸੈਂਜਰ ਅਤੇ ਗੂਗਲ ਆ ਗਈ ਹੈ, ਅੱਲਾ ਜਾਣਦਾ ਸਾਡੇ ਅਮਾਲ ਅੰਦਰ ਰਿਹਾਕਾਰੀ ਆ ਗਈ ਹੈ। ਮੈਂ ਤਕਰੀਰਾਂ ਕਰਨਾ ਵਾਂ ਅਤੇ ਬਾਅਦ ਅੰਦਰ ਮੈਂ ਵੇਖਣਾ ਵਾਂ ਮੈਨੂੰ ਕਿੰਨੇ ਬੰਦਿਆਂ ਨੇ ਵੇਖਿਆ ਹੈ। ਰਿਆਕਾਰੀ ਨਹੀਂ ਤੌਰ ਕਿਆ ਹੈ, ਮੈਂ ਜਮਾਤਾਂ ਕਰਾਉਣਾ ਵਾਂ, ਫਿਰ ਆਪਣੀ ਵੀਡੀਓ ਮੈਂ ਚੜ੍ਹਾ ਦੇਣਾ ਵਾਂ ਫੇਸਬੁੱਕ 'ਤੇ, ਮੈਂ ਵੇਖਾਂ ਮੈਨੂੰ ਕਿੰਨੇ ਬੰਦਿਆਂ ਨੇ ਵੇਖਿਆ ਅਤੇ ਮੇਰੀ ਕਿੰਨੀ ਬੱਲੇ ਬੱਲੇ ਹੋਈ ਗਏ। ਮੈਂ ਅਜ਼ਾਨਾਂ ਕਹਿੰਦਾ ਵਾਂ, ਆਪਣੀ ਅਜ਼ਾਨਾਂ ਦੀਆਂ ਆਪ ਹੀ ਫੋਟੋਆਂ ਬਣਾ ਕੇ ਮੈਂ ਨੈੱਟ 'ਤੇ ਚੜ੍ਹਾ ਦੇਣਾ ਵਾਂ, ਫਿਰ ਜਨਾਬ ਦੇਖਣਾ ਵਾਂ ਕਿੰਨੇ ਬੰਦਿਆਂ ਮੈਨੂੰ ਲਾਇਕ ਕੀਤਾ ਹੈ। ਤਕਰੀਰਾਂ ਕਰਨਾ ਵਾਂ, ਫਿਰ ਅਗਲੇ ਦਿਨ ਫੋਨ ਕਰਕੇ ਪੁੱਛਣਾ ਵਾਂ, ਸੁਣਾ ਫਿਰ ਬੱਲੇ ਬੱਲੇ ਹੋਈ ਕਿ ਨਹੀਂ ਹੋਈ, ਸੁਣਾ ਫਿਰ ਮੇਰੀ ਤਕਰੀਰ ਨਾਲ ਫੱਟੇ ਚੁੱਕੇ ਗਏ ਕਿ ਨਹੀਂ ਚੁੱਕੇ ਗਏ, ਸੁਣਾ ਫਿਰ ਮੈਂ ਛੋਡੇ ਲਾ ਤੇ ਕਿ ਨਹੀਂ ਲਾ ਤੇ, ਸੁਣਾ ਫਿਰ ਮੈਂ ਮੋਛੇ ਪਾ ਤੇ ਕਿ ਨਹੀਂ ਪਾ ਤੇ। ਓਏ ਅੱਲਾ ਦਿਆ ਬੰਦਿਆ, ਲੋਕਾਂ ਨੂੰ ਰਾਜ਼ੀ ਨਾ ਕਰਿਆ ਕਰ, ਐਸਾ ਨਾ ਹੋਵੇ ਜ਼ਿੰਦਗੀ ਦੀਆਂ ਤਕਰੀਰਾਂ ਬਰਬਾਦ ਹੋ ਜਾਣ, ਐਸਾ ਨਾ ਹੋਏ ਜ਼ਿੰਦਗੀ ਦੇ ਦਰਸ ਬਰਬਾਦ ਹੋ ਜਾਣ, ਐਸਾ ਨਾ ਹੋਏ ਜ਼ਿੰਦਗੀ ਦੀਆਂ ਅਜ਼ਾਨਾਂ ਬਰਬਾਦ ਹੋ ਜਾਣ। ਅਸਮਾਨ ਦਾ ਰੱਬ ਸਾਰੀਆਂ ਨੇਕੀਆਂ ਬਰਬਾਦ ਕਰਕੇ ਰੱਖ ਦੇਵੇ। ਅੱਲਾ ਦਾ ਵਾਸਤਾ ਜੇ, ਆਪਣੇ ਮਾਲ ਨੂੰ ਅੱਲਾ ਦੀ ਰਜ਼ਾ ਵਾਸਤੇ ਖਾਲਿਸ ਕਰ ਲਿਆ ਕਰੋ, ਸਦਕਾ ਕਰਿਆ ਕਰੋ ਤੇ ਅੱਲਾ ਨੂੰ ਖਾਲਿਸ, ਅੱਲਾ ਨੂੰ ਰਾਜ਼ੀ ਕਰਨ ਵਾਸਤੇ। ਇਹ ਕਈਆਂ ਬੰਦਿਆਂ ਨੂੰ ਕੁਰਬਾਨੀ ਤੇ ਵੇਖਿਆ ਹੈ, ਵੱਡੇ ਵੱਡੇ ਬੈਲ ਤੇ ਵੱਡੀਆਂ ਵੱਡੀਆਂ ਕੁਰਬਾਨੀਆਂ ਖਰੀਦਦੇ ਨੇ, ਫਿਰ ਜਨਾਬ ਲੋਕਾਂ ਨੂੰ ਵਿਖਾਉਂਦੇ ਫਿਰਦੇ ਨੇ। ਇਹ ਹਜੇ ਪਿਛਲੇ ਸਾਲ ਮੈਂ ਇੱਕ ਖਬਰ ਪੜ੍ਹੀ, ਇੱਕ ਚੌਧਰੀ ਸਾਹਿਬ ਨੇ ਬੜਾ ਮਹਿੰਗਾ ਬੈਲ ਲੈ ਕੇ
करके आंदा बड़ा खूबसूरत है। ते फिर जनाब ढोल अगे बजाया ते पूरे इलाके दे विच गलियां दे विच बैल लोकां नूं वखांदा फिरिया। ऐ फलां चौधरी दा बैल ते बड़ी वड्डी कुर्बानी है। हाए खाए माल ते बर्बाद हो जांदे ने, नेकियां ते जाया हो जांदियां ने, कुछ पले नहीं रह जांदा। अल्लाह दा वास्ता ए नमाज़ां जाया ना करो, अल्लाह दा वास्ता अपने सदके जाया ना करो। कईआं हाजियां नूं वेखिया अल्लाह दे घरों वापस आंदे ने, ਉਹਨਾਂ ਨੂੰ ਪੁੱਛੀਦਾ ਵੀ ਨਹੀਂ, ਬਗੈਰ ਪੁੱਛਣ ਤੋਂ ਕਹਿ ਦਿੰਦੇ ਨੇ ਮੈਂ ਜੀ 25 ਉਮਰੇ ਕਰ ਲੈਣੇ, ਮੈਂ 36 ਉਮਰੇ ਕਰ ਲੈਣੇ, ਮੈਂ 12 ਦਫਾ ਹੱਜ ਕਰ ਲਈਏ। ਵੇ ਅੱਲਾ ਦੇ ਬੰਦਿਆ ਜਿਹਨੂੰ ਸੁਣਾਉਂਦਾ ਪਿਆ ਏ, ਉਹ ਜਿਹਨੂੰ ਤੂੰ ਕਹੇਗਾ ਮੈਂ 25 ਉਮਰੇ ਕੀਤੇ ਨੇ, ਅੱਲਾ ਦੀ ਕਸਮ ਉਹਨੇ ਸੁਣ ਕੇ 25 ਰੁਪਈਏ ਵੀ ਤੈਨੂੰ ਇਨਾਮ ਅੰਦਰ ਨਹੀਂ ਦੇਣੇ। ਜਿਹਨੂੰ ਤੂੰ ਕਹਿੰਦਾ ਏ ਮੈਂ 12 ਹੱਜ ਕਰ ਲੈਣੇ, ਉਸ ਬੰਦੇ ਨੇ ਤੈਨੂੰ 12 ਰੁਪਈਏ ਵੀ ਇਨਾਮ ਅੰਦਰ ਨਹੀਂ ਦੇਣੇ। ਇਨਾਮ ਲੋਕਾਂ ਕੋ ਨਹੀਂ ਲੱਭਣਾ, ਇਨਾਮ ਰੱਬ ਦੇ ਕਾਇਨਾਤ ਕੋ ਲੱਭਣਾ ਏ। ਤੇ ਫਿਰ ਰੱਬ ਨੂੰ ਦੱਸਿਆ ਕਰ, ਕਿਸੇ ਹੋਰ ਨੂੰ ਨਾ ਦੱਸਿਆ ਕਰ। ਇਹ ਬੰਦਿਆਂ ਦੀ ਆਦਤ ਬਣੀ, ਮੈਂ 25 ਉਮਰੇ ਕੀਤੇ ਨੇ, ਮੈਂ ਪਹਿਲੀ ਦਫਾ ਗਿਆ ਨਾ ਤੇ ਮੈਂ ਵਾਪਸ ਆਇਆ ਤੇ ਮੈਨੂੰ ਹਰ ਬੰਦਾ ਹੀ ਜੀ ਕਿੰਨੇ ਉਮਰੇ ਕੀਤੇ ਨੇ। ਮੈਂ ਆਖਿਆ ਜੀ ਜਿਹਦੇ ਲਈ ਕੀਤੇ ਨੇ ਉਹਨੂੰ ਪਤਾ ਹੈ ਕਿੰਨੇ ਕੀਤੇ ਨੇ, ਤੁਹਾਨੂੰ ਦੱਸਣ ਦੀ ਲੋੜ ਕੋਈ ਨਹੀਂ। ਮੈਂ ਜੀ 150 ਵਾਰੀ ਹਜਰੇ ਅਸਵਦ ਚੁੰਮ ਲਿਆ ਤੇ ਚੁੰਮ ਲਿਆ ਤੇ ਫਿਰ ਮੈਨੂੰ ਕਾਹਤੋਂ ਦੱਸਣਾ ਹੈ ਭਾਈ? ਮੈਂ ਤੈਨੂੰ ਕੋਈ ਕੱਪ ਦੇ ਦੇਣਾ? ਤੂੰ ਜਿਹਨੂੰ ਇਹ ਜਿਹੜੇ ਬੰਦੇ ਦੱਸਦੇ ਨਾ, ਤੂੰ ਕਿਸੇ ਬੰਦੇ ਨੂੰ ਕਹਿ ਜੀ ਮੈਂ 25 ਉਮਰੇ ਕੀਤੇ ਨੇ, ਉਹਨੇ ਪਰੇ ਜਾ ਕੇ ਪਰਾਂ ਕੇ ਕਹਿਣਾ ਐ ਹਾਜੀ ਤੇ ਛੁਰਾ ਏ। ਹੋਰ ਤੂੰ ਕੀ ਕਹਿਣਾ ਵੀ ਤੇਰੀ ਤਾਰੀਫ ਕਰੇਗਾ? ਨਹੀਂ, ਲੋਕ ਇਹੀ ਕਹਿੰਦੇ ਨੇ ਜਿੰਨੇ ਜ਼ਿਆਦਾ ਉਮਰੇ ਕਰਕੇ ਆਵੇ ਬੰਦਾ ਓਡਾ ਛੁਰਾ ਬਣ ਜਾਂਦਾ ਹੈ। ਆ ਲੋਕ ਕੁਛ ਨਹੀਂ ਦਿੰਦੇ ਵੀਰ, ਆ ਲੋਕ ਕੁਛ ਤਾਂ ਨਹੀਂ ਉਹ ਕਰਦੇ। ਇਸ ਵਾਸਤੇ ਲੋਕਾਂ ਨੂੰ ਨਾ ਸੁਣਾਇਆ ਕਰ, ਰੱਬੇ ਕਾਇਨਾਤ ਨੂੰ ਸੁਣਾਇਆ ਕਰ। ਖਾਲਿਸ ਅੱਲਾਹ ਦੀ ਰਜ਼ਾ ਵਾਸਤੇ ਆਪਣੇ ਅਮਲ ਕਰ ਲਓ। ਅੱਲਾ ਖੋ ਅਕਬਰ, ਅੱਲਾ ਤਵੱਜੋ ਕਰਨਾ ਖਦਰਾ ਤੇ ਸੀ ਵਕਾਰ ਗੌਰ ਕਰਦੇ ਜਾਣਾ ਦਰਾ ਮੇਰੀ ਗੁਰ ਤੁਸਾਂ ਦੇ ਪੀਰ ਮੁਰਸ਼ਦ ਜਨਾਬੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ, ਮੇਰੇ ਆਕਾ ਫਰਮਾਉਂਦੇ ਨੇ ਇੱਕ ਬੰਦੇ ਦਾ ਇਰਾਦਾ ਬਣ ਗਿਆ, ਮੈਂ ਅਮਲ ਕਰਨਾ ਹੈ, ਮੈਂ ਸਦਕਾ ਕਰਨਾ ਹੈ, ਅੱਲਾ ਦੇ ਰਸਤੇ ਜੰਦਰ ਮਾਲ ਖਰਚ ਕਰਨਾ ਹੈ, ਪਰ ਵਖਾਣਾ ਸਿਰਫ ਅੱਲਾ ਨੂੰ ਹੈ, ਹੋਰ ਕਿਸੇ ਬੰਦੇ ਨੂੰ ਵੀ ਪਤਾ ਨਹੀਂ ਲੱਗਣ ਦੇਣਾ। ਹੱਤਾ ਕਿ ਮੈਂ ਜਿਹਦੇ 'ਤੇ ਖਰਚ ਕਰਨਾ ਹੈ ਮੈਂ ਉਹਨੂੰ ਵੀ ਪਤਾ ਨਹੀਂ ਲੱਗਣ ਦੇਣਾ ਕਿ ਮਾਲ ਮੈਂ ਖਰਚ ਕੀਤਾ ਹੈ। ਇਤਨਾ ਛੁਪਾ ਕੇ ਤੇ ਅੱਲਾ ਦੀ ਰਜ਼ਾ ਵਾਸਤੇ ਖਾਲਿਸ ਅਮਲ ਕਰਨਾ ਹੈ। ਮੇਰੇ ਪੈਗੰਬਰ ਫਰਮਾਉਂਦੇ ਨੇ ਔਰ ਰਾਤ ਦੀ ਤਰੀਕੀ ਦੇ ਅੰਦਰ ਸਦਕੇ ਦਾ ਮਾਲ ਆਪਣੇ ਹੱਥ ਅੰਦਰ ਲੈ ਕਰਕੇ ਨਿਕਲ ਜਾ, ਤੇ ਰਾਤ ਦੀ ਤਰੀਕੀ ਅੰਦਰ ਇੱਕ ਹੱਥ ਤੇ ਰੱਖਿਆ ਮਾਲ ਸਦਕੇ ਦਾ ਤੇ ਕਰ ਆ ਗਿਆ ਕਿ ਜਨਾਬ ਸਵੇਰ ਰੌਲਾ ਪੈ ਗਿਆ। ਲੋਕਾਂ ਆਖਿਆ ਵੇਖੋ ਕੋ ਪਾਗਲ ਬੰਦਾ ਏ, ਸਦਕਾ ਦੇਣਾ ਤੇ ਕਿਸੇ ਨੇਕ ਨੂੰ ਦੇਵੇ। ਰਾਤ ਦੀ ਤਰੀਕੀ ਦੇ ਅੰਦਰ ਕੋਈ ਬੰਦਾ ਚੋਰ ਨੂੰ ਸਦਕਾ ਦੇ ਕੇ ਚਲਾ ਗਿਆ ਹੈ, ਇੱਥੇ ਆਪ ਲੋਕਾਂ ਦੇ ਝੁੱਗੇ ਲੁੱਟ ਲਿਆ ਤੇ ਸਦਕਾ ਦੇ ਕੇ ਚਲਾ ਗਿਆ ਹੈ। ਉਹ ਬੰਦਾ ਬੜਾ ਪਰੇਸ਼ਾਨ ਹੋਇਆ, ਅੱਲਾ ਸੁਣਿਆ ਮੇਰੀ ਨੀਯਤ ਵੀ ਖਾਲਸ ਸੀ ਤੇ ਮੈਂ ਕਿਸੇ ਨੂੰ ਵਿਖਾਉਣਾ ਵੀ ਨਹੀਂ ਸੀ ਚਾਹੁੰਦਾ, ਲੇਕਿਨ ਬਣਿਆ ਕੀ ਹੈ ਮੈਂ ਸਦਕਾ ਚੋਰ ਦੇ ਹੱਥ ਉੱਤੇ ਕਰ ਦਿੱਤਾ ਹੈ, ਪਰ ਕੋਈ ਗੱਲ ਨਹੀਂ ਮੈਂ ਅੱਜ ਫਿਰ ਸਦਕਾ ਕਰਾਂਗਾ। ਪਤਾ ਲੱਗਾ ਜੇ ਇੱਕ ਵਾਰੀ ਨੇਕੀ ਕਰਦਿਆਂ ਜਜ਼ਬਾਤ ਮਜਰੂ ਹੋ ਜਾਣ ਤੇ ਨੇਕੀ ਛੱਡ ਨਹੀਂ ਦੇਣੀ ਚਾਹੀਦੀ, ਨੇਕੀ ਫਿਰ ਕਰ, ਫਿਰ ਕਰ, ਵਾਰ ਵਾਰ ਕਰ, ਤੈਨੂੰ ਨੇਕੀ ਦਾ ਅਜਰ ਲਾਭਦਾ ਕਰੇਗਾ। ਉਹਨੇ ਫਿਰ ਸਦਕੇ ਦਾ ਮਾਲ ਪਕੜਿਆ, ਅੱਜ ਮੈਂ ਫਿਰ ਸਦਕਾ ਕਰਾਂਗਾ, ਫਿਰ ਸਦਕਾ ਕਰਨ ਵਾਸਤੇ ਨਿਕਲਿਆ। ਰਾਤ ਦੀ ਤਰੀਕੀ ਜੰਦਰੇ ਕੱਦ ਉੱਤੇ ਸਦਕਾ ਰੱਖਿਆ, ਵਾਪਸ ਆ ਗਿਆ। ਮੇਰੇ ਨਬੀ ਫਰਮਾਉਂਦੇ ਨੇ ਸੁਬਾ ਫਿਰ ਲੋਕਾਂ ਰੌਲਾ ਪਾ ਦਿੱਤਾ, ਓਏ ਵੇਖੋ ਕਿੱਡਾ ਕਮਲਾ ਬੰਦਾ ਏ, ਕੱਲ ਚੋਰ ਨੂੰ ਸਦਕਾ ਦੇ ਗਿਆ, ਅੱਜ ਸਾਨੀਆਂ ਔਰਤ ਨੂੰ ਸਦਕਾ ਦੇ ਗਿਆ, ਇਹਦੀ ਜਿਸਮ ਫਰੋਸ਼ੀ ਕਰਦੀ ਏ, ਇਹਨੂੰ ਸਦਕਾ ਤੇ ਦੇਣਾ ਨਹੀਂ ਸੀ ਚਾਹੀਦਾ, ਉਹਦਾ ਸਰਕਾ ਤੇ ਬਰਬਾਦ ਹੋ ਗਿਆ। ਉਹ ਫਿਰ ਪਰੇਸ਼ਾਨ ਰਿਹਾ, ਮੌਲਾ ਕਰੀਮਾ ਬਣਦਾ ਕੀ ਪਿਆ ਏ, ਪਰ ਕੋਈ ਗੱਲ ਨਹੀਂ ਅੱਜ ਮੈਂ ਫਿਰ ਸਦਕਾ ਕਰਾਂਗਾ। ਮੇਰੇ ਮਾਬੂ ਫਰਮਾਉਂਦੇ ਨੇ ਫਿਰ ਸਦਕਾ ਲੈ ਕੇ ਨਿਕਲਿਆ, ਰਾਤ ਦੀ ਤਰੀਕੀ ਦੇ ਅੰਦਰ ਇੱਕ ਹੱਥ ਉੱਤੇ ਸਦਕਾ ਰੱਖਿਆ ਤੇ ਵਾਪਸ ਆ ਗਿਆ। ਸੁਬਾ ਲੋਕਾਂ ਰੌਲਾ ਪਾ ਦਿੱਤਾ, ਉਹ ਯਾਰ ਬੜਾ ਕਮਲਾ ਬੰਦਾ, ਨੇਕੀਆਂ ਬਰਬਾਦ ਪਿਆ ਕਰਦਾ, ਨੇਕੀਆਂ ਦਾਇਆ ਪਿਆ ਕਰਦਾ, ਪਹਿਲੀ ਰਾਤ ਚੋਰ ਨੂੰ ਸਦਕਾ ਦਿੱਤਾ, ਹੁਣ ਬਦਕਾਰ ਔਰਤ ਨੂੰ ਦਿੱਤਾ ਤੇ ਅੱਜ ਕੰਜੂਸ ਨੂੰ ਦੇ ਕੇ ਚਲਾ ਗਿਆ, ਇਹਨੇ ਤੇ ਕਦੀ ਰੱਬ ਦੇ ਰਸਤੇ 'ਚ ਖਰਚ ਤੱਕ ਨਹੀਂ ਕੀਤਾ, ਇਹਨੂੰ
ਨੂੰ ਸਦਕਾ ਕਾਉਂਦੇ ਕਰਕੇ ਚਲਾ ਗਿਆ। ਬੰਦਾ ਘਬਰਾ ਗਿਆ, ਬੰਦਾ ਪਰੇਸ਼ਾਨ ਹੋ ਗਿਆ, ਰੋਣ ਲੱਗ ਪਿਆ, ਅੱਖਾਂ ਚੋਂ ਸੁਡਲਣ ਲੱਗ ਪਏ। ਮੌਲਾਏ ਕਰੀਮਾ, ਮੈਂ ਤੇ ਤੇਰੀ ਖਾਲਿਸ ਰਜ਼ਾ ਵਾਸਤੇ ਅਮਲ ਕਰਦਾ ਰਿਹਾ ਵਾਂ, ਲੇਕਿਨ ਮੇਰੇ ਤਿੰਨੇ ਦਿਨਾਂ ਦਾ ਸਦਕਾ ਗਲਤ ਜਗ੍ਹਾ ਤੇ ਚਲਾ ਗਿਆ ਹੈ। ਮੇਰੇ ਨਬੀ ਦਾ ਫਰਮਾਨ ਹੈ, ਅੱਲਾ ਤਾਲਾ ਨੇ ਉਹਦੀਆਂ ਅੱਖਾਂ ਦੀਆਂ ਸੂ ਵੇਖ ਕੇ ਉਹਨੂੰ ਚੁੱਪ ਕਰਾਉਣ ਵਾਸਤੇ ਆਸਮਾਨ ਤੋਂ ਫਰਿਸ਼ਤਾ ਨਾਜ਼ਲ ਫਰਮਾ ਛੱਡਿਆ। ਇਨਸਾਨੀ ਸ਼ਕਲ ਅੰਦਰ ਫਰਿਸ਼ਤਾ ਆ ਗਈ। ਫੈਸਲਾ ਬਾਦੀਆ ਫਰਿਸ਼ਤੇ ਅੱਜ ਵੀ ਉਤਰ ਸਕਦੇ ਨੇ, ਅੱਜ ਵੀ ਜਿਬਰਾਈਲ ਆ ਸਕਦਾ, ਅੱਜ ਵੀ ਮਿਕਾਇਲ ਦੀ ਮਦਦ ਅੱਲਾ ਦੇ ਜ਼ਰੀਏ ਹੋ ਸਕਦੀ ਹੈ, ਅੱਜ ਵੀ ਆਸਮਾਨਾਂ ਤੋਂ ਮਲਾਇਕਾ ਉਤਰ ਸਕਦੇ ਨੇ। ਕਿਉਂ ਨਹੀਂ ਉਤਰਦੇ? ਇਸ ਵਾਸਤੇ ਨਹੀਂ ਉਤਰਦੇ ਕਿ ਮੇਰੇ ਤੇਰੇ ਅਮਾਲ ਆਸਮਾਨਾਂ ਵੱਲ ਚੜ੍ਹਦੇ ਹੀ ਕੋਈ ਨਹੀਂ। ਅਮਾਲ ਤੇ ਖੜੇ ਰਹਿ ਜਾਂਦੇ ਨੇ ਫੇਸਬੁੱਕ ਅੰਦਰ, ਅਮਾਲ ਤੇ ਬਰਬਾਦ ਹੋ ਜਾਂਦੇ ਨੇ ਟੀਵੀ ਅੰਦਰ। ਰਿਆਕਾਰੀ ਦੀ ਵੀ ਕੋਈ ਹੱਦ ਹੁੰਦੀ ਹੈ? ਮੈਂ ਤੇ ਕਈ ਐਸੇ ਬਦਬਖਤਾਂ ਨੂੰ ਵੀ ਦੇਖਿਆ ਕਿ ਖਾਨਾ ਕਾਬਾ ਜਾਂਦੇ ਨੇ, ਉਹ ਲੋਕੀ ਤਰਸਦੇ ਨੇ ਬੈਤੁੱਲਾ ਜਾਣ ਨੂੰ, ਤੇ ਰੱਬ ਦੇ ਘਰ ਵੀ ਜਾਂਦਾ ਨਾ, ਤੇ ਇੰਜ ਕਰ ਇੱਥੋਂ ਫੜਦਾ ਹੈਰਾਮ ਔਖਾ ਜਿਹਾ ਹੋ ਕੇ ਇੱਥੋਂ, ਤੇ ਜੇਬੀ 'ਚ ਫਿਰ ਔਖਾ ਜਿਹਾ ਹੋ ਕੇ ਮੋਬਾਇਲ ਕੱਢਦਾ, ਫਿਰ ਇੱਥੇ ਰੱਖ ਕੇ ਤੁਰਿਆ ਇਹਨੂੰ ਜਾਂਦਾ ਇੰਜ, ਤੇ ਵੇਖਦਾ ਵਿੱਚ ਪਿਆ ਭਾਵੇਂ ਵੱਜ ਕੇ ਕੂਲਰ 'ਚ ਮੂੰਹ ਪਰਨੇ ਥੱਲੇ ਹੀ ਜਾ ਪਵੇ। ਐਡੀ ਰਿਆਕਾਰੀ! ਮੈਂ ਯਕੀਨ ਜਾਣੋ ਆਪਦੀਆਂ ਅੱਖਾਂ ਨਾਲ ਮਤਾਫ 'ਚ ਆ ਜੀ ਸਾਹਿਬ, ਤੁਹਾਨੂੰ ਫਿਰ ਪਤਾ, ਮੈਂ ਇੱਕ ਬੰਦੇ ਨੂੰ ਵੇਖਿਆ ਮਤਾਫ ਦੇ ਵਿੱਚ, ਇੰਜ ਖਾਨਾ ਕਾਬਾ ਅਤੇ ਤਸ਼ਹਦ ਬੈਠਾ ਅਤੇ ਮੋਬਾਈਲ 'ਤੇ ਤਸਵੀਰ ਬਣਾ ਰਹੀ ਤਸ਼ਹਦ ਅੰਦਰ, ਵੀ ਬਾਅਦ 'ਚ ਲਿਖ ਕੇ ਲਾਏਗਾ ਮਤਾਫ ਮੇ ਨਮਾਜ਼ ਪੜ੍ਹਦੇ ਹੋਏ। ਏਡੀ ਰਿਆਕਾਰੀ! ਰੱਬ ਦੇ ਕਾਬਾ ਦੀ ਕਸਮ, 5 ਲੱਖ ਰੁਪਈਆ ਲਾ ਕੇ ਹੱਜ ਕਰਕੇ ਆ, ਇੱਥੇ ਆ ਕੇ ਲੋਕਾਂ ਨੂੰ ਦੱਸ ਉਹ ਮੈਂ 5 ਲੱਖ ਲਾ ਕੇ ਹੱਜ ਕੀਤਾ, ਮੈਂ ਬੜੀਆਂ ਉੱਥੇ ਸੈਰਾਂ ਕੀਤੀਆਂ ਨੇ, ਰੱਬ ਦੇ ਕਾਬਾ ਦੀ ਕਸਮ ਆਸਮਾਨ ਤਵਾਦਾਂ ਦੀ, ਚੱਲ ਤੇਰਾ 5 ਲੱਖ ਵੀ ਗਿਆ ਅਤੇ ਤੇਰਾ ਹੱਜ ਵੀ ਗਿਆ। ਉਹ ਲੋਕਾਂ ਨੂੰ ਰਾਜ਼ੀ ਕਰਦਾ ਫਿਰਨਾ? ਹਾਏ ਹਾਏ! ਅੱਲਾ ਅੱਲਾ ਨਾ ਇੰਜ ਕਰਿਆ ਕਰ, ਨਾ ਇੰਜ ਕਰਿਆ ਕਰ, ਰਿਆਕਾਰੀ ਤੋਂ ਬਚੋ, ਅੱਲਾ ਦਾ ਵਾਸਤਾ ਰਿਆਕਾਰੀ ਤੋਂ ਬਚੋ। ਲੋਕ ਮਦੀਨੇ, ਪਹਿਲਾ ਵਕਤ ਸੀ ਲੋਕ ਮਦੀਨੇ ਜਾਂਦੇ ਸਨ, ਅੱਖਾਂ ਚੋਂ ਆਸੂ ਨਹੀਂ ਸਨ ਰੁਕਦੇ। ਮੌਲਾਏ ਕਰੀਮਾ, ਮੈਂ ਕਿੱਡਾ ਗੁਨਾਹਗਾਰ ਆਂ ਤੇ ਮੈਂ ਕਿੱਥੇ ਆਇਆ ਫਿਰਨਾ ਮਦੀਨੇ ਦੇ ਅੰਦਰ, ਰਾਤੇ ਵੀ ਮਦੀਨੇ ਕੀ ਬਾਤੇ ਦੀ ਮਦੀਨੇ ਕੀ, ਜੀਨੇ ਮੈਂ ਵੋ ਜੀਨਾ ਹੈ, ਕਿਆ ਬਾਤ ਹੈ ਜੀਨੇ ਕੀ, ਅਰਸਾ ਖੁਵਤ ਬਾਕੀ ਗਲੀਆਂ ਸੇ ਵੋ ਗੁਜ਼ਰੇ ਥੇ, ਇਸ ਵਕਤ ਵੀ ਗਲੀਆਂ ਮੇਂ ਖੁਸ਼ਬੂ ਹੈ ਪਸੀਨੇ ਕੀ, ਰਾਤੇ ਵੀ ਮਦੀਨੇ ਕੀ ਬਾਤੇ ਵੀ ਮਦੀਨੇ ਕੀ। ਅੱਲਾ ਖੁਆ ਅਕਬਰ, ਅੱਲਾ ਲੋਕਾਂ ਮਦੀਨੇ ਜਾਣਾ, ਅੱਖਾਂ ਚੋਂ ਆਸੂ ਨਾ ਰੁਕਣੇ, ਅੱਲਾ ਮੈਂ ਕਿੱਡਾ ਗੁਨਾਹਗਾਰ ਆਂ ਤੇ ਕਿੱਥੇ ਆਇਆ ਫਿਰਨਾ ਹਾਂ। ਅੱਲਾ ਖੁਆ ਅਕਬਰ, ਤੇ ਅੱਜ ਲੋਕ ਮਦੀਨੇ ਜਾਂਦੇ ਨੇ ਮੇਰੇ ਪੈਗੰਬਰ ਦੇ ਰੋਜ਼ਾ ਪਾਕ ਤੇ ਹਾਜ਼ਰੀ ਹੁੰਦੀ ਹੈ ਨਾ, ਅੱਲਾ ਦੇ ਨਬੀ ਪਾਕ ਦਾ ਰੋਜ਼ਾ ਪਾਕ ਇੱਧਰ ਹੁੰਦਾ ਹੈ, ਆਪ ਦੀ ਕਬਰੇ ਮੁਬਾਰਕ ਇੱਧਰ ਹੁੰਦੀ ਹੈ। ਇਹ ਜ਼ਾਲਮ ਇੱਧਰ ਨਹੀਂ ਵੇਖਦਾ, ਸੈਲਫੀ ਦੇ ਵਿੱਚ ਇੱਧਰ ਵੇਖੀ ਜਾਂਦਾ ਹੈ, ਉੱਧਰ ਮੇਰੇ ਨਬੀ ਦਾ ਰੋਜ਼ਾ ਹੈ, ਉੱਧਰ ਨਹੀਂ ਉਹ ਵੇਖਦਾ ਕਵੜਿਆ ਮੋਬਾਈਲ ਵੱਲ ਵੇਖੀ ਜਾਂਦਾ ਹੈ। ਤੇਰੇ ਅਮਾਲ ਕਹੀਂ ਤੁਝੇ ਬਰਬਾਦ ਨਾ ਕਰ ਦੇ, ਉਹ ਤੇਰੀ ਰਿਆਕਾਰੀ ਕਿਤੇ ਤੇਰੇ ਜਮਾਨ ਨੂੰ ਬਰਬਾਦ ਨਾ ਕਰ ਦੇਵੇ। ਅੱਲਾ ਵਾਸਤਾ ਜੇ ਰਿਆਕਾਰੀ ਤੋਂ ਆਪਣੇ ਆਪ ਨੂੰ ਬਚਾ ਲਓ, ਆਪਣੀਆਂ ਨੀਤਾਂ ਅੱਲਾ ਦੀ ਰਜ਼ਾ ਵਾਸਤੇ ਖਾਲਿਸ ਕਰ ਲਓ। ਮੈਂ ਤੇ ਸਮਝਿਆ ਏ ਇਹ ਫੇਸਬੁੱਕ ਬਣਾਉਣ ਵਾਲਿਆਂ ਸਾਨੂੰ ਰਿਆਕਾਰੀ ਵਿੱਚ ਫਸਾ ਦਿੱਤਾ ਏ। ਹਰ ਬੰਦੇ ਦਾ ਸ਼ੌਕ ਹੁੰਦਾ ਹੈ ਮੇਰੀ ਵੀਡੀਓ
ਕਿੰਨੇ ਬੰਦਿਆਂ ਨੇ ਵੇਖੀ ਹੈ, ਮੇਰੀ ਅਜ਼ਾਨ ਕਿੰਨੇ ਬੰਦਿਆਂ ਨੇ ਸੁਣੀ ਹੈ, ਮੇਰਾ ਕਲਿਪ ਕਿੰਨੇ ਬੰਦਿਆਂ ਨੇ ਸੁਣਿਆ ਹੈ। ਅੱਲਾਹੁ ਅਕਬਰ ਨਾ ਕਰਿਆ ਕਰ, ਨਾ ਕਰਿਆ ਕਰ, ਨਾ ਕਰਿਆ ਕਰ, ਆਪਣੇ ਅਮਾਲ ਦੀ ਬਰਬਾਦੀ ਨਾ ਕਰਿਆ ਕਰ। ਅੱਲਾਹੁ ਅਕਬਰ, ਅੱਲਾ ਤਵੱਜੋ ਕਰਨਾ। ਮੇਰੇ ਪੈਗੰਬਰ ਫਰਮਾਉਂਦੇ ਨੇ ਆਸਮਾਨ ਤੋਂ ਫਰਿਸ਼ਤਾ ਇਨਸਾਨੀ ਸ਼ਕਲ ਅੰਦਰ ਆਇਆ, ਪਰ ਆ ਕੇ ਕਹਿਣ ਲੱਗੋ ਅੱਲਾ ਦੇ ਬੰਦਿਆ ਕੋਰੋ ਹੀ ਜਾਨਾ ਤੇ ਕਿਉਂ ਪਰੇਸ਼ਾਨ ਹੈ। ਉਹ ਕਹਿਣ ਲੱਗਾ ਤਿੰਨ ਦਿਨ ਸਦਕਾ ਕੀਤਾ, ਤਿੰਨ ਦਿਨ ਗਲਤ ਹੱਥ ਵਿੱਚ ਚਲਾ ਗਿਆ, ਮੈਂ ਬੜਾ ਪਰੇਸ਼ਾਨ ਆ। ਉਹ ਕਹਿਣ ਲੱਗਾ ਮੈਂ ਬੰਦਾ ਨਹੀਂ, ਮੈਂ ਅੱਲਾ ਦਾ ਭੇਜਿਆ ਫਰਿਸ਼ਤਾ ਵਾਂ, ਤੇ ਅੱਲਾ ਨੇ ਪੈਗਾਮ ਖਲਾ ਦਿੱਤਾ ਹੈ, ਤੇਰਾ ਤਿੰਨੇ ਦਿਨਾਂ ਦਾ ਸਦਕਾ ਰੱਬ ਨੇ ਕਬੂਲ ਕੀਤਾ ਹੈ। ਪਹਿਲੇ ਦਿਨ ਤੂੰ ਸਦਕਾ ਚੋਰ ਦੇ ਹੱਥ ਉੱਤੇ ਕੀਤਾ, ਤੇ ਜਦੋਂ ਸਦਕੇ ਦਾ ਮਾਲ ਉਹਦੇ ਜਿਸਮ ਦੇ ਅੰਦਰ ਜਨਾਬ ਉਹਦਾ ਅਸਰ ਪਹੁੰਚਿਆ, ਉਹਦੇ ਦਿਲ 'ਤੇ ਸੱਟ ਵੱਜੀ, ਤੇ ਉਹ ਕਹਿਣ ਲੱਗਾ ਯਾਰ ਮੈਂ ਚੋਰੀਆਂ ਕਰਨਾ ਹਾਂ, ਅੱਲਾ ਫਿਰ ਰਾਤ ਦੀਆਂ ਤਰੀਕੀਆਂ ਅੱਜ ਮੈਨੂੰ ਮਾਲ ਦਿੱਤੀ ਜਾਂਦਾ ਹੈ, ਲਿਹਾਜ਼ਾ ਅੱਜ ਤੋਂ ਬਾਅਦ ਮੈਂ ਚੋਰੀਆਂ ਤੋਂ ਤੌਬਾ ਕਰ ਲਈਏ। ਦੂਸਰੇ ਦਿਨ ਤੋਂ ਇੱਕ ਬਦਕਾਰਾ ਰੱਬ ਦੇ ਹੱਥ ਉੱਤੇ ਸਦਕਾ ਕੀਤਾ, ਸਦਕੇ ਦੇ ਮਾਲ ਦਾ ਅਸਰ ਹੋਇਆ, ਉਹਦੇ ਸੀਨੇ ਤੇ ਸੱਟ ਵੱਜੀ। ਉਹਨੇ ਆਖਿਆ ਮੈਂ ਜਿਸਮ ਫਰੋਸ਼ੀ ਕਰਨੀ ਆ ਪੈਸੇ ਵਾਸਤੇ, ਤੇ ਪੈਸਾ ਰੱਬ ਮੈਨੂੰ ਬਗੈਰ ਇੰਜ ਕਰਮ ਦੀ ਅਦਾ ਕੀਤੀ ਜਾਂਦਾ ਹੈ, ਲਿਹਾਜ਼ਾ ਅੱਜ ਤੋਂ ਬਾਅਦ ਮੈਂ ਜਿਸਮ ਫਰੋਸ਼ੀ ਤੋਂ ਤੌਬਾ ਕਰ ਲਈਏ। ਤੀਸਰੇ ਦਿਨ ਤੋਂ ਸਦਕਾ ਕੰਜੂਸ ਦੇ ਹੱਥ ਉੱਤੇ ਕੀਤਾ, ਸਦਕੇ ਦੇ ਮਾਲ ਦਾ ਅਸਰ ਪਹੁੰਚਿਆ ਤੇ ਸੀਨੇ ਸੱਟ ਵੱਜੀ। ਉਹਨੇ ਆਖਿਆ ਯਾਰ ਮੈਂ ਦਿੰਦਾ ਵੀ ਕੁਝ ਨਹੀਂ, ਰੱਬ ਫਿਰ ਵੀ ਮੈਨੂੰ ਦਿੱਤੀ ਜਾਂਦਾ ਹੈ, ਲਿਹਾਜ਼ਾ ਅੱਜ ਤੋਂ ਬਾਅਦ ਮੈਂ ਕੰਜੂਸੀ ਤੋਂ ਤੌਬਾ ਕਰ ਲਈਏ। ਭਾਈ ਅੱਲਾ ਦਿਆ ਬੰਦਿਆ, ਤੇਰੇ ਸਦਕੇ ਦੀ ਵਜ੍ਹਾ ਤੋਂ ਤਿੰਨ ਬੰਦੇ ਗੁਨਾਹਾਂ ਤੋਂ ਤੌਬਾ ਕਰ ਗਏ ਨੇ, ਲਿਹਾਜ਼ਾ ਉਹ ਬੰਦੇ ਜਦੋਂ ਤੱਕ ਨੇਕੀਆਂ ਕਰਦੇ ਰਹਿਣਗੇ ਤੈਨੂੰ ਅਜਰੋ ਸਵਾਬ ਮਿਲਦਾ ਰਹੇਗਾ। ਅਮਲ ਖਾਲਿਸ ਕਰ ਲਓ, ਮੈਂ ਕਸਮ ਚੁੱਕ ਕੇ ਕਹਿਣਾ, ਸਦਕਾ ਖਾਲਿਸ ਹੋਵੇ, ਖਾਲਿਸ ਅਮਲ ਹੋਏ, ਜਾਂ ਖਾਲਿਸ ਖਾਲਿਸ ਖਲੂਸ ਭਰਿਆ ਇੱਕ ਲੁਕਮਾ ਵੀ ਹੋਏ, ਅੱਲਾ ਉਸ ਲੁਕਮੇ 'ਚ ਵੀ ਬਰਕਤ ਰੱਖਦਾ ਹੈ। ਉਸ ਲੁਕਮੇ ਦੀ ਵਜ੍ਹਾ ਤੋਂ ਅੱਲਾ ਬੜੇ ਬੰਦਿਆਂ ਨੂੰ ਹਿਦਾਇਤ ਦੇ ਦਿੰਦਾ ਹੈ। ਉਹ ਮੈਂ ਕਸਮ ਚੁੱਕ ਕੇ ਕਹਿ ਸਕਣਾ, ਕਦੀ ਕਦੀ ਚਾਰ ਚਾਰ ਘੰਟੇ ਦੀਆਂ ਤਕਰੀਰਾਂ ਦਿਲ 'ਤੇ ਅਸਰ ਨਹੀਂ ਕਰਦੀਆਂ, ਤੇ ਕਦੀ ਕਦੀ ਖਲੂਸ ਭਰਿਆ ਖਾਣਾ ਪੇਟ 'ਚ ਜਾਂਦਾ, ਅੱਲਾ ਹਦਾਇਤ ਦਾ ਫਰਮਾ ਦਿੰਦਾ ਹੈ। ਖਲੂਸ ਦੇ ਖਾਣੇ 'ਚ ਨਹੀਂ ਬਰਕਤ ਹੈ, ਖਲੂਸ ਨਾਲ ਦਿੱਤੀ ਚੀਜ਼ ਅੱਲਾ ਦੇ ਰਸਤੇ ਦੇ ਅੰਦਰ ਉਹਦੇ 'ਚ ਇੰਨੀ ਤਾਕਤ ਰੱਖੀ ਰੱਬੇ ਕਾਇਨਾਤ। ਮੇਰੇ ਉਸਤਾਦ ਮੋਹਤਰਮ ਹਜ਼ਰਤ ਮੌਲਾਨਾ ਹਾਫਿਜ਼ ਅਬਦੁਲ ਗਫਾਰ ਅਲ ਮਦਨੀ ਹਾਫਿਜ਼ਾਹੁ ਅੱਲਾਹ ਤਾਲਾ ਫਾਦਲੇ ਮਦੀਨਾ ਯੂਨੀਵਰਸਿਟੀ ਨਾਨਾ ਕੁਲ ਮੋਤਾ ਇਮਾਮ ਮਾਲਕ ਪੜ੍ਹੀ, ਉਹਨਾਂ ਤਾਲਬ ਇਲਮੀ ਦੌਰ ਅੰਦਰ ਸਾਨੂੰ ਗੱਲ ਸੁਣਾਈ, ਫਰਮਾਉਂਦੇ ਨੇ ਇੱਕ ਅਰਬੀ ਨੇ ਹਦੀਸ ਸੁਣੀ, ਨਬੀ ਪਾਕ ਸਲਾਤੋ ਸਲਾਮ ਦੀ ਹਦੀਸ, ਨਬੀ ਪਾਕ ਨੇ ਫਰਮਾਇਆ, ਆਕਾ ਫਰਮਾਉਂਦੇ ਨੇ ਮਮ ਬਨਾ ਲਿਲਾਹ ਮਸਜਿਦਾਂ ਬਨੱਲਾਹੁ ਲਹੂ ਬੈਤਨ ਫਿਲ ਜੰਨਾ, ਜਿਹੜਾ ਬੰਦਾ ਦੁਨੀਆ 'ਤੇ ਅੱਲਾ ਦਾ ਘਰ ਬਣਾਉਂਦਾ ਹੈ, ਅੱਲਾ ਜੰਨਤ ਦੇ ਅੰਦਰ ਉਹਦਾ ਘਰ ਬਣਾਉਂਦਾ ਹੈ। ਜਿਵੇਂ ਬੰਦਾ ਦੁਨੀਆ 'ਤੇ ਆਪਣੀ ਤਾਕਤ ਨਾਲ ਅੱਲਾ ਦਾ ਘਰ ਬਣਾਉਂਦਾ ਹੈ, ਅੱਲਾ ਜੰਨਤ ਦੇ ਵਿੱਚ ਆਪਣੀ ਤਾਕਤ ਦੇ ਮੁਤਾਬਿਕ ਉਹਦਾ ਘਰ ਬਣਾ ਦਿੰਦਾ ਹੈ। ਉਹਦੇ ਦਿਲ ਵਿੱਚ ਆ ਪੈਦਾ ਹੋਇਆ ਕਿਉਂ ਨਾ ਮੈਂ ਅੱਲਾ ਦਾ ਘਰ ਬਣਾਵਾਂ, ਉਹਨੇ ਅੱਲਾ ਦਾ ਘਰ ਬਣਾਇਆ। ਔਰ ਜਨਾਬ ਮਿਸਤਰੀਆਂ ਮਜ਼ਦੂਰਾਂ ਨੂੰ ਕਹਿਣ ਲੱਗਾ ਇੱਕ ਰਿਆਲ ਵੀ ਕਿਸੇ ਕੋਲੋਂ ਨਹੀਂ ਲੈਣਾ, ਸਾਰੇ ਪੈਸੇ ਮੈਂ ਲਾਵਾਂਗਾ, ਸਾਰੇ ਰਿਆਲ ਮੈਂ ਲਾਵਾਂਗਾ। ਸਾਰੇ ਪੈਸੇ ਉਹਨੇ ਲਾਏ, ਰਿਆਲ ਉਹਨੇ ਲਾਏ, ਅੱਲਾ ਦਾ ਘਰ ਬਣ ਗਿਆ, ਤਮੀਰ ਹੋ ਗਿਆ, ਮਸਜਿਦ ਤਮੀਰ ਹੋ ਗਈ, ਤੇ ਲੋਕ ਨਮਾਜ਼ਾਂ ਪੜ੍ਹਨ ਲੱਗ ਪਏ, ਮਸਜਿਦ ਦਾ ਇਫਤਤਾਹ ਹੋ ਗਿਆ, ਤੇ ਸੁੱਤਾ ਪਿਆ ਹੈ, ਖਾਬ ਆਇਆ, ਖਾਬ ਅੰਦਰ ਵੇਖਿਆ ਹੈ ਬੜਾ ਖੂਬਸੂਰਤ ਮਹੱਲ ਹੈ, ਬੜਾ ਪਿਆਰਾ ਆਲੀਸ਼ਾਨ ਮਹੱਲ ਹੈ, ਮਹੱਲ ਵਿੱਚ ਫਿਰਦਾ ਪਿਆ, ਸੈਰ ਕਰਦਾ ਪਿਆ, ਸੈਰ ਕਰਦਾ ਕਰਦਾ ਜਦੋਂ ਮਹੱਲ ਦੇ ਮੇਨ ਦਰਵਾਜ਼ੇ 'ਚੋਂ ਬਾਹਰ ਨਿਕਲਦਾ ਤੇ ਕੀ ਵੇਖਦਾ ਹੈ, ਜਿਵੇਂ ਦੇ ਮਹੱਲ ਵਿੱਚੋਂ ਨਿਕਲਿਆ ਹੈ ਉਵੇਂ ਦਾ ਮਹੱਲ ਸਾਹਮਣੇ ਬਣਿਆ ਪਿਆ ਹੈ। ਆ ਖਾਬ ਮੁੱਕ ਗਿਆ, ਸੁਬਾ ਉਲਮਾਏ ਕਰਾਮ ਕੋਲ ਚਲਾ ਗਿਆ, ਉਲਮਾਏ ਕਰਾਮ ਖਾਬ ਦੀ ਤਬੀਰ ਦੱਸੋ ਨਾ, ਮੈਂ ਅੱਲਾ ਦਾ ਘਰ ਬਣਾਇਆ, ਰੁਪਈਆ ਵੀ ਕਿਸੇ ਕੋਲੋਂ ਨਹੀਂ ਲਿਆ, ਰਿਆਲ ਵੀ ਨਹੀਂ ਲਿਆ, ਤੇ ਮੈਂ ਖਾਬ ਅੰਦਰ ਵੇਖੀ ਹੈ ਅੱਲਾ
ਮਾਲਕਾਂ ਨੇ ਬੜਾ ਸੋਹਣਾ ਮਹਾਲ ਮੈਨੂੰ ਵਿਖਾਇਆ ਹੈ। ਉਹਨਾਂ ਆਖਿਆ ਤਬੀਰ ਤੇ ਹੀ ਲੱਗਦੀ ਹੈ, ਤੂੰ ਦੁਨੀਆਂ ਤੇ ਅੱਲਾ ਦਾ ਘਰ ਬਣਾਇਆ, ਅੱਲਾ ਨੇ ਜੰਨਤ ਤੇਰਾ ਬਣਾ ਦਿੱਤਾ। ਉਹਨੇ ਆਖਿਆ ਇੱਥੋਂ ਤੱਕ ਤੇ ਗੱਲ ਸਮਝ ਵਿੱਚ ਆ ਗਈ, ਅਗਲੀ ਗੱਲ ਸਮਝ ਵਿੱਚ ਨਹੀਂ ਆਉਂਦੀ। ਜਦੋਂ ਮੈਂ ਮੇਨ ਗੇਟ ਤੋਂ ਬਾਹਰ ਨਿਕਲਿਆ ਵਾਂ ਤੇ ਬਾਹਰ ਇੱਕ ਮਹਾਲ ਹੋਰ ਬਣਿਆ ਪਿਆ ਹੈ, ਉਹ ਮਹਾਲ ਕਿਹਦਾ ਬਣ ਗਿਆ ਹੈ? ਉਹਦਾ ਮਾਂ ਕਹਿਣ ਲੱਗੇ ਤਬੀਰ ਤੋਂ ਇੰਝ ਲੱਗਦਾ ਹੈ ਇਸ ਮਸਜਿਦ ਨਾਲ ਅੱਲਾ ਨੇ ਤੈਨੂੰ ਵੀ ਮਹਾਲ ਦਿੱਤਾ ਹੈ, ਇਸ ਮਸਜਿਦ ਦੇ ਅਜਰੋ ਸਵਾਬ ਅੰਦਰ ਅੱਲਾ ਨੇ ਕਿਸੇ ਹੋਰ ਨੂੰ ਵੀ ਮਹਾਲ ਦਿੱਤਾ ਹੈ। ਉਹਨੇ ਆਖਿਆ ਕਿਸੇ ਹੋਰ ਨੂੰ ਮਹਾਲ ਕਿਵੇਂ ਮਿਲ ਸਕਦਾ ਹੈ? ਮਹਾਲ ਤੇ ਸਾਰਾ ਮਸਜਿਦ ਤੇ ਸਾਰੀ ਮੈਂ ਬਣਾਈ ਗਏ, ਇੱਕ ਰਿਆਲ ਵੀ ਮੈਂ ਕਿਸੇ ਕੋਲੋਂ ਨਹੀਂ ਲਿਆ। ਉਹਨੇ ਆਖਿਆ ਨਾ ਨਾ ਕੁਰਾਲਾ ਜ਼ਰੂਰ ਹੈ। ਉਹਨੇ ਸਾਰਿਆਂ ਨੂੰ ਜਮ੍ਹਾਂ ਕਰ ਲਿਆ, ਸਾਰੇ ਮਿਸਤਰੀਆਂ ਮਜ਼ਦੂਰਾਂ ਨੂੰ ਇਕੱਠਿਆਂ ਕੀਤਾ। ਹਾਂ ਤੇ ਸੱਚੀ ਸੱਚੀ ਗੱਲ ਕਰੋ, ਕਿਸੇ ਨੇ ਕੋਈ ਪੈਸੇ ਦਿੱਤੇ ਨੇ ਤੇ ਗੱਲ ਕਰੋ। ਉਹ ਕਹਿਣ ਲੱਗੇ ਕਸਮਾਂ ਚੁਕਾ ਲਓ, ਨਿਆ ਲੈ ਲਓ, ਕਿਸੇ ਨੇ ਇੱਕ ਰੁਪਈਆ ਤੱਕ ਵੀ ਇਹਦੇ ਅੰਦਰ ਖਰਚ ਨਹੀਂ ਕੀਤਾ। ਨਹੀਂ ਨਹੀਂ, ਫਿਰ ਦਿਮਾਗ ਤੇ ਜ਼ੋਰ ਦਿਓ, ਸ਼ਾਇਦ ਕੋਈ ਗੱਲ ਯਾਦ ਆ ਜਾਵੇ। ਇੱਕ ਮਜ਼ਦੂਰ ਕਹਿਣ ਲੱਗਾ ਹਾਂ ਹਾਂ ਮੈਨੂੰ ਯਾਦ ਆਇਆ ਹੈ, ਇੱਕ ਦਿਨ ਇੱਕ ਬੁੱਢੀ ਜੀ ਔਰਤ ਆਈ ਹੈ, ਉਹਦੇ ਹੱਥ ਵਿੱਚ ਪਕੜਿਆ ਹੋਇਆ ਹੈ ਕਈ ਜਿਹਨੂੰ ਕਹਿੰਦੇ ਆ, ਉਹਦੇ ਹੱਥ ਵਿੱਚ ਕਈ ਪਕੜੀ ਹੋਈ ਹੈ, ਤੇਲ ਚਾ ਪਕੜਿਆ ਹੋਇਆ ਹੈ। ਉਹ ਤੇਲ ਚਾ ਲੈ ਕਰਕੇ ਆਈ ਹੈ ਤੇ ਕਹਿੰਦੀ ਹੈ ਵੇ ਪੁੱਤਰਾ ਐ ਰੱਖ ਲੈ, ਇਹਦੇ ਨਾਲ ਆਪਣਾ ਕੰਮ ਕਰ ਲਿਆ ਕਰ, ਮੇਰੇ ਕੋਲ ਸਤਾਬ ਦਿੱਤਨੀ ਹੈ ਤੇ ਮੈਂ ਲੈ ਕਰਕੇ ਆਈ ਹਾਂ। ਤੇ ਮੈਂ ਤੇਲ ਚਾ ਸਮਾਈ ਕੋਲੋਂ ਲੈ ਲਿਆ, ਉਹ ਸਾਰੀ ਮਸਜਿਦ ਦੀ ਤਮੀਰ ਵਿੱਚ ਬੇਲ ਚਾ ਇਸਤੇਮਾਲ ਹੁੰਦਾ ਰਿਹਾ ਹੈ, ਕਦੀ ਬਜਰੀ ਉਹਦੇ ਨਾਲ ਪਾਈ ਗਈ ਹੈ, ਕਦੀ ਰੇਤਾ ਉਹਦੇ ਨਾਲ ਚੁੱਕੀ ਗਈ ਹੈ, ਕਦੀ ਮਸਾਲਾ ਉਹਦੇ ਨਾਲ ਬਣਾਇਆ ਗਿਆ ਹੈ, ਕਦੀ ਜਨਾਬ ਗੰਦ ਸਾਫ ਕਰਦਿਆਂ ਗੰਦ ਉਹਦੇ ਨਾਲ ਚੁੱਕਿਆ ਗਿਆ ਹੈ। ਅੱਲਾਹ ਅਕਬਰ ਅੱਲਾਹ। ਉਹਦਾ ਮਾਂ ਕਹਿਣ ਲੱਗੇ ਗੱਲ ਸਮਝ ਅੰਦਰ ਆ ਗਈ ਹੈ, ਉਸ ਬੀਬੀ ਦੇ ਖਲੂਸ ਭਰੇ ਇੱਕ ਬੇਲਚੇ ਦੀ ਵਜ੍ਹਾ ਤੋਂ ਰੱਬ ਦੇ ਕਾਇਨਾਤ ਨੂੰ ਜੰਨਤ ਵਿੱਚ ਮਹਾਲ ਅਦਾ ਕਰ ਦਿੱਤਾ ਹੈ। ਕਹਿਣ ਲੱਗਾ ਇੰਜ ਗੱਲ ਨਹੀਂ, ਅੱਧੀ ਨਿਕਲ ਪਿਆ ਮਜ਼ਦੂਰ ਨੂੰ ਲੈ ਕਰਕੇ ਮਹੱਲੇ ਚੋਂ ਪਤਾ ਕਰਦਾ ਫਿਰਦਾ ਹੈ ਮਾਈ ਕਿਹੜੀ ਹੈ। ਆਖਰ ਕੋਸ਼ਿਸ਼ ਕਰਦਿਆਂ ਲੱਭਦਿਆਂ ਲੱਭਦਿਆਂ ਮਾਈ ਦਾ ਘਰ ਲੱਭ ਗਿਆ ਤੇ ਮਾਈ ਦੇ ਦਰਵਾਜ਼ੇ ਤੇ ਗਿਆ ਹੈ। ਕਹਿੰਦਾ ਅੰਮਾ ਜਾਨ ਇੱਕ ਬੇਲਚਾ ਤੁਸੀਂ ਦਿੱਤਾ ਸੀ ਮਸਜਿਦ ਨੂੰ, ਉਹਨੇ ਆਖਿਆ ਮੈਂ ਦਿੱਤਾ ਸੀ, ਦੱਸੋ ਕਿੰਨੀ ਕੀਮਤ ਲੈਣਾ ਚਾਹੁੰਦੇ ਹੋ ਬੇਲਚੇ ਦੀ? ਮੂੰਹ ਮੰਗੀ ਕੀਮਤ ਦੇਣ ਨੂੰ ਤਿਆਰ ਹਾਂ, ਜੋ ਕੀਮਤ ਕਹੋਗੇ ਬੇਲਚੇ ਦੀ ਤੁਹਾਨੂੰ ਦੇ ਦਿਆਂਗਾ। ਤੇ ਬੀਬੀ ਮੁਸਕੁਰਾ ਕੇ ਕਹਿੰਦੀ ਹੈ ਓਏ ਜਾ ਵਾਪਸ ਚਲਾ ਜਾ, ਜਿਹੜਾ ਮਹਾਲ ਖਾਬ ਅੰਦਰ ਤੂੰ ਵੇਖਿਆ ਹੈ ਅੱਲਾ ਨੇ ਮੈਨੂੰ ਵੀ ਵਿਖਾ ਛੱਡਿਆ ਹੈ। ਵਮਾ ਉਮਿਰੂ ਇਲਾ ਲਿਆਬੁਦੁੱਲਾ ਮੁਖਲਿਸੀਨ ਲਹੁਦੀਨ। ਪੀਰੋ ਅਮਲ ਖਾਲਿਸ ਕਰ ਲਓ, ਆਪਣੇ ਅਮਾਲ ਖਾਲਿਸ ਕਰ ਲਓ, ਨਮਾਜ਼ ਪੜ੍ਹਿਆ ਕਰ ਤੇ ਦਿਲ ਵਿੱਚ ਹੋਵੇ ਅੱਲਾ ਮੈਂ ਤੈਨੂੰ ਵਿਖਾਉਣਾ ਚਾਹੁੰਦਾ ਵਾਂ, ਮੈਂ ਕਿਸੇ ਹੋਰ ਨੂੰ ਵਿਖਾਉਣਾ ਨਹੀਂ ਚਾਹੁੰਦਾ। ਅੱਲਾਹ ਅਕਬਰ। ਆਖਰੀ ਦੀ ਸੁਣੋ ਤੇ ਗੱਲ ਮੁਕਾ ਦੇਈਏ। ਜਾਮੇ ਤਿਰਮਦੀ ਦੀ ਰਵਾਇਤ, ਕਿਤਾਬੁ ਜ਼ੁਹਦ ਦੀ ਰਵਾਇਤ, ਮੇਰੇ ਔਰ ਤੁਸਾਂ ਦੇ ਪੀਰੋ ਮੁਰਸ਼ਦ ਜਨਾਬ ਦੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੀ ਰਵਾਇਤ ਹਦੀਸ, ਰਾਵੀ ਬਿਆਨ ਕਰਦਾ ਹੈ ਮੈਂ ਮਦੀਨਾ ਸ਼ਰੀਫ ਵਿੱਚ ਦਾਖਲ ਹੋਇਆ ਤੇ ਮਦੀਨੇ ਦੇ ਵਿੱਚ ਨਾ ਇੱਕ ਚੌਕ ਅੰਦਰ ਲੋਕ ਜਮ੍ਹਾਂ ਨੇ, ਲੋਕ ਇਕੱਠੇ ਨੇ, ਤੇ ਮੈਂ ਵੀ ਕਰੀਬ ਗਿਆ ਤੇ ਵੇਖਿਆ ਇੱਕ ਆਲਮੇ ਦੀਨ ਉਹਨਾਂ ਦੇ ਦਰਮਿਆਨ 'ਚ ਬੈਠੇ। ਮੈਂ ਲੋਕਾਂ ਨੂੰ ਪੁੱਛਿਆ ਆਲਮੇ ਦੀਨ ਕੌਣ ਹੈ? ਉਹਨਾਂ ਆਖਿਆ ਅੱਲਾ ਦੇ ਨਬੀ ਦੇ ਸਹਾਬੀ, ਇਹਨਾਂ ਦਾ ਨਾਮ ਹੈ ਅਬੂ ਹੁਰੈਰਾ ਰਜ਼ੀ ਅੱਲਾ। ਇਹ ਸੈਦ ਨਾਜ਼ਰਤ ਅਬੂ ਹੁਰੈਰਾ ਰਜ਼ੀ ਅੱਲਾ ਉਤਾਰਨ ਨੇ ਫਰਮਾਉਂਦੇ ਨੇ ਮੈਂ ਜਨਾਬ ਅਬੂ ਹੁਰੈਰਾ ਦੇ ਸਾਹਮਣੇ ਜਾ ਕੇ ਬੈਠ ਗਿਆ ਤੇ ਮੈਂ ਆਖਿਆ ਤੁਹਾਡਾ ਨਾਮ ਅਬੂ ਹੁਰੈਰਾ ਹੈ? ਉਹਨਾਂ ਆਖਿਆ ਜੀ ਮੇਰਾ ਨਾਮ ਅਬੂ ਹੁਰੈਰਾ ਹੈ। ਅੱਲਾ ਦੇ ਨਬੀ ਦੇ ਸਹਾਬੀ ਹੋ? ਜੀ ਅੱਲਾ ਦੇ ਨਬੀ ਦਾ ਸਹਾਬੀਆਂ। ਅੱਲਾ ਦੇ ਨਬੀ ਦਾ ਦੀਦਾਰ ਕੀਤਾ? ਜੀ ਕੀਤਾ। ਨਬੀ ਪਾਕ ਨੂੰ ਵੇਖ ਕੇ ਤੇ ਕਲਮਾ ਪੜਿਆ, ਇਸਲਾਮ ਲੈ ਕੇ ਆਉਂਦਾ? ਜੀ ਲੈ ਕੇ ਆਉਂਦਾ। ਫਰਮਾਉਂਦੇ ਨੇ ਇਸ ਤੋਂ ਬਾਅਦ ਮੈਂ ਆਖਿਆ ਮੈਂ ਤੁਹਾਨੂੰ ਅੱਲਾ ਦੀ ਕਸਮ ਦੇ ਕੇ ਕਹਿ ਰਿਹਾ ਹਾਂ, ਮੈਨੂੰ ਅੱਜ ਕੋਈ ਇੰਜ ਦੀ ਹਦੀਸ ਸੁਣਾ ਦਿਓ। ਅੱਲਾ ਦੇ ਨਬੀ ਹਦੀਸ ਬਿਆਨ ਕਰਦੇ ਪੈ ਘੁੰਮਣ,
ਤੁਹਾਡੀਆਂ ਅੱਖਾਂ ਨਬੀ ਪਾਕ ਨੂੰ ਵੇਖਦੀਆਂ ਪਈਆਂ ਹੋਵਣ ਤੇ ਜਿਹੜੀ ਗੱਲ ਨਬੀ ਪਾਕ ਦੀ ਜ਼ੁਬਾਨ ਚੋਂ ਨਿਕਲਦੀ ਪਈ ਹੋਵੇ ਉਹ ਤੁਹਾਡੇ ਕੰਨ ਸੁਣਦੇ ਪਏ ਹੋਵਣ। ਕੋਈ ਇੰਜ ਦੀ ਹਦੀਸ ਮੇਰੇ ਸਾਹਮਣੇ ਬਿਆਨ ਕਰ ਦਿਓ ਤੇ ਫਰਮਾਉਂਦੇ ਨੇ ਇੰਨੀ ਗੱਲ ਕਰਕੇ ਜਦੋਂ ਮੈਂ ਚੁੱਪ ਹੋਇਆ ਤੇ ਜਨਾਬ ਅਬੂ ਹੁਰੈਰਾ ਕਸ਼ ਖਾ ਕੇ ਬੇਹੋਸ਼ ਹੋ ਗਏ। ਸੈਯਦਨਾ ਹਜ਼ਰਤ ਅਬੂ ਹੁਰੈਰਾ ਰਜ਼ੀ ਅੱਲਾਹੁ ਤਾਲਾ ਤੇ ਬੇਹੋਸ਼ੀ ਤਾਰੀ ਹੋ ਗਈ। ਕੁਛ ਵਕਤ ਤੋਂ ਬਾਅਦ ਆਪ ਨੂੰ ਹੋਸ਼ ਆਇਆ ਤੇ ਫਰਮਾਉਂਦੇ ਨੇ ਉਹ ਮੇਰੇ ਕੋਲੋਂ ਪੁੱਛਣ ਵਾਲਿਆ ਅੱਜ ਮੈਂ ਤੈਨੂੰ ਇੰਜ ਦੀ ਹਦੀਸ ਸੁਣਾਉਣ ਲੱਗਾ ਹਾਂ ਜਿਹੜੀ ਹਦੀਸ ਅੱਲਾਹ ਦੇ ਨਬੀ ਬਿਆਨ ਕਰ ਰਹੇ ਸਨ ਤੇ ਮੇਰੇ ਕੰਨ ਸੁਣ ਰਹੇ ਸਨ ਤੇ ਮੇਰੀਆਂ ਅੱਖਾਂ ਨਬੀ ਪਾਕ ਦਾ ਦੀਦਾਰ ਕਰ ਰਹੀਆਂ ਸਨ। ਇੰਨੀ ਗੱਲ ਕਹਿਣ ਤੋਂ ਬਾਅਦ ਅਬੂ ਹੁਰੈਰਾ ਫਿਰ ਬੇਹੋਸ਼ ਹੋ ਕਰਕੇ ਗਿਰ ਗਏ। ਫਰਮਾਉਂਦੇ ਨੇ ਮੈਂ ਜਨਾਬ ਅਬੂ ਹੁਰੈਰਾ ਨੂੰ ਉਠਾਇਆ ਹੋਸ਼ ਆਇਆ ਫਿਰ ਜ਼ਬਾਨ ਚ ਅਲਫਾਜ਼ ਕਹਿ ਕੇ ਜਨਾਬ ਅਬੂ ਹੁਰੈਰਾ ਬੇਹੋਸ਼ ਹੋ ਗਏ। ਫਿਰ ਉਹ ਸ਼ੰਦਰ ਆਏ ਤਿੰਨ ਦਫ਼ਾ ਕਸ਼ੀ ਤਾਰੀ ਹੋਈ ਤੇ ਬੇਹੋਸ਼ੀ ਤਾਰੀ ਹੋਈ ਤੇ ਫਿਰ ਆਪ ਨੇ ਹਦੀਸ ਬਿਆਨ ਕੀਤੀ। ਫਰਮਾਉਂਦੇ ਨੇ ਲੋਕੋ ਗੱਲ ਸੁਣ ਲਓ ਅੱਲਾਹ ਦੇ ਨਬੀ ਪਾਕ ਅਲੈਹਿਸਲਾਮ ਨੇ ਫਰਮਾਇਆ ਹੈ ਅੱਲਾਹ ਦੀ ਕਸਮੇ ਮੈਂ ਤੇ ਜਦੋਂ ਇਹ ਹਦੀਸ ਪੜ੍ਹੀਏ ਤੇ ਮੈਨੂੰ ਇੰਝ ਲੱਗਾ ਹੈ ਜਿਵੇਂ ਸਾਡੇ ਪੱਲੇ ਰਿਹਾ ਹੀ ਕੁਛ ਨਹੀਂ, ਇੰਝ ਲੱਗਾ ਹੈ ਜਿਵੇਂ ਸਾਡੇ ਅਮਾਲ ਬਰਬਾਦ ਹੋ ਗਏ ਨੇ, ਇੰਝ ਲੱਗਾ ਹੈ ਜਿਵੇਂ ਸਾਡੀਆਂ ਨੇਕੀਆਂ ਕੋਈ ਨਹੀਂ, ਇੰਝ ਲੱਗਾ ਹੈ ਅਸੀਂ ਜੰਨਤ 'ਚ ਜਾਣਾ ਹੈ ਤੇ ਰੱਬ ਦੀ ਰਹਿਮਤ ਦੇ ਸਪੁਰਦ ਜਾਣਾ ਹੈ, ਉਹ ਜਹਾਲ ਕੋਈ ਨਹੀਂ ਸਾਡਾ। ਫਰਮਾਉਂਦੇ ਨੇ ਹਜ਼ਰਤ ਅਬੂ ਹੁਰੈਰਾ ਨਬੀ ਪਾਕ ਅਲੈਹਿਸਲਾਮ ਨੇ ਫਰਮਾਇਆ ਸਭ ਤੋਂ ਪਹਿਲਾਂ ਕਿਆਮਤ ਵਾਲੇ ਦਿਨ ਅੱਲਾਹ ਤਾਲਾ ਜਹੰਮ ਅੰਦਰ ਤਿੰਨ ਬੰਦਿਆਂ ਨੂੰ ਛੱਡੇਗਾ। ਤਿੰਨ ਬੰਦੇ ਸਭ ਤੋਂ ਪਹਿਲੇ ਜਹੰਮ ਅੰਦਰ ਜਾਣਗੇ, ਕਿਹੜੇ ਕਿਹੜੇ ਬੰਦੇ? ਫਰਮਾਇਆ ਸਭ ਤੋਂ ਪਹਿਲੇ ਆਲਮੇ ਦੀਨ ਜਹੰਮ ਅੰਦਰ ਜਾਏਗਾ, ਫਿਰ ਦੂਸਰੇ ਨੰਬਰ 'ਤੇ ਇੱਕ ਸ਼ਹੀਦ ਜਹੰਮ ਅੰਦਰ ਜਾਏਗਾ, ਤੀਸਰੇ ਨੰਬਰ 'ਤੇ ਇੱਕ ਸਖੀ ਜਹੰਮ ਅੰਦਰ ਜਾਏਗਾ। ਅੱਲਾਹ ਅਕਬਰ ਅੱਲਾ ਜਨਾਬ ਅਬੂ ਹੁਰੈਰਾ ਰਜ਼ੀ ਅੱਲਾਹੁ ਤਾਲਾ ਹਦੀਸ ਬਿਆਨ ਕੀਤੀ ਜਾਂਦੇ ਨੇ ਤੇ ਕੰਬੀ ਜਾਂਦੇ ਨੇ, ਘਬਰਾਈ ਜਾਂਦੇ ਨੇ। ਫਰਮਾਉਂਦੇ ਨੇ ਨਬੀ ਪਾਕ ਅਲੈਹਿਸਲਾਮ ਨੇ ਫਰਮਾਇਆ ਆਲਮੇ ਦੀਨ ਨੂੰ ਅੱਲਾਹ ਦੀ ਬਾਰਗਾਹ ਦੇ ਅੰਦਰ ਪੇਸ਼ ਕੀਤਾ ਜਾਏਗਾ। ਅੱਲਾ ਫਰਮਾਏਗਾ ਹਾਂ ਦੱਸ ਦੁਨੀਆ ਤੇ ਕੀ ਕਰਕੇ ਆਏ? ਅੱਲਾ ਸੁਣਿਆ ਮੈਂ ਕੁਰਾਨ ਪੜ੍ਹਿਆ, ਮੈਂ ਇਸਲਾਮ ਪੜ੍ਹਿਆ, ਮੈਂ ਦੀਨ ਪੜ੍ਹਿਆ ਤੇ ਫਿਰ ਮੈਂ ਤੇਰਾ ਦੀਨ ਲੋਕਾਂ ਨੂੰ ਸੁਣਾਉਣ ਲੱਗ ਪਿਆ, ਅੱਜ ਕਿਤੇ ਕੱਲ ਕਿਤੇ ਪਰਸੋਂ ਕਿਤੇ ਮੌਲਾ ਕਰੀਮਾ ਮੈਂ ਲੋਕਾਂ ਨੂੰ ਤਬਲੀਗ ਕਰਦਾ ਫਿਰਿਆ, ਲੋਕਾਂ ਨੂੰ ਮੈਂ ਵਾਅਦਾ ਕਰਦਾ ਫਿਰਿਆ, ਲੋਕਾਂ ਨੂੰ ਮੈਂ ਆਪਣੀਆਂ ਤਕਰੀਰਾਂ ਸੁਣਾਉਂਦਾ ਫਿਰਿਆ ਤੇ ਲੋਕਾਂ ਨੂੰ ਦੀਨ ਵੱਲ ਲਿਆਉਂਦਾ ਫਿਰਿਆ। ਹੱਤਾ ਕਿ ਦੀਨ ਸੁਣਾਉਂਦਿਆਂ ਸੁਣਾਉਂਦਿਆਂ ਮੈਂ ਬੁੱਢਾ ਹੋ ਗਿਆ, ਹੱਤਾ ਕਿ ਤੇਰੇ ਦੀਨ ਦੀ ਤਬਲੀਗ ਕਰਦਿਆਂ ਕਰਦਿਆਂ ਮੈਂ ਫੌਤ ਹੋ ਗਿਆ। ਮੇਰੇ ਨਬੀ ਫਰਮਾਉਂਦੇ ਨੇ ਜਦਵਾਲ ਮੈਂ ਦੀਨ ਗੱਲ ਕਰਕੇ ਚੁੱਪ ਕਰੇਗਾ ਤੇ ਮੇਰੇ ਅੱਲਾ ਫਰਮਾਣਗੇ ਕਜ਼ਬਤਾ ਤੂੰ ਝੂਠ ਬੋਲਣਾ ਹੈ, ਤੂੰ ਝੂਠ ਬੋਲਣਾ ਹੈ, ਤੂੰ ਤੇ ਸਾਰਾ ਕੁਝ ਤਾਂ ਕਰਦਾ ਸੇ ਤਾਂ ਕਿ ਲੋਕ ਕਹਿਣ ਬੜਾ ਕਾਰੀਏ, ਅੱਲਾ ਦਾ ਵਾਸਤਾ ਜੇ ਆਪਣੇ ਮਾਲ ਤੇ ਆਪਣੀਆਂ ਤਕਰੀਰਾਂ ਬਰਬਾਦ ਨਾ ਕਰੋ। ਇਹ ਨੀਯਤ ਨਾ ਰੱਖੋ ਕਿ ਮੇਰੀ ਤਕਰੀਰ ਨੂੰ ਕਿੰਨੇ ਬੰਦਿਆਂ ਸੁਣਿਆ, ਕਿੰਨੇ ਮੈਨੂੰ ਲਾਇਕ ਪੈ ਗਏ, ਕਿੰਨੇ ਮੈਨੂੰ ਵਿਊ ਪੈ ਗਏ। ਮੈਂ ਕੋਈ ਐਸੀ ਗੱਲ ਕਰਾਂ ਵੀ ਫੇਸਬੁੱਕ ਤੇ ਮੇਰੀ ਬੱਲੇ ਬੱਲੇ ਹੋ ਜਾਏ, ਫੇਸਬੁੱਕ ਤੇ ਮੈਂ ਛਾ ਜਾਵਾਂ, ਕਿਤੇ ਐਸਾ ਨਾ ਹੋਏ ਕਿਆਮਤ ਵਾਲੇ ਦਿਨ ਸਵਾਏ ਫੇਸਬੁੱਕ ਤੋਂ ਸਾਡੇ ਪੱਲੇ ਰਵੇ ਹੀ ਕੁਛ ਨਾ। ਨਬੀ ਪਾਕ ਅਲੈਹਿਸਲਾਮ ਫਰਮਾਉਂਦੇ ਨੇ ਅੱਲਾ ਫਰਮਾਣਗੇ ਤੂੰ ਝੂਠ ਬੋਲਣਾ ਹੈ, ਪਰਾਂ ਜਾ, ਪਰਾਂ ਜਾਏਗਾ ਦੂਸਰਾ ਬੰਦਾ ਸ਼ਹੀਦ। ਅੱਲਾ ਤੂੰ ਮੈਨੂੰ ਤਾਕਤ ਦਿੱਤੀ, ਜਵਾਨੀ ਦਿੱਤੀ, ਜਾਨ ਦਿੱਤੀ, ਸਿਹਤ ਦਿੱਤੀ, ਮੈਂ ਤੇਰੇ ਰਸਤੇ ਦੇ ਅੰਦਰ ਲੜਦਾ ਰਿਹਾ, ਲੜਦਾ ਰਿਹਾ, ਲੜਦਾ ਰਿਹਾ, ਖੱਤਾ ਕੇ ਜਾਨ ਦਾ ਨਜ਼ਰਾਨਾ ਪੇਸ਼ ਕਰ ਦਿੱਤਾ। ਅੱਲਾ ਫਰਮਾਣਗੇ ਕਦਮ ਤਾਂ ਤੂੰ ਝੂਠ ਬੋਲਦਾ ਮੈਂ
मदरसे बनाए गरीबा नु दिता मिसकीना नु दिता बेवावा नु दिता यतीमा नु दिता जेड़ा आ गया मोड़िया नहीं सब नु दे छड़िया सब नु दे छड़िया अल्लाह दा वास्ता है इंज ना आख्या करो मैं जलसे लई पैसे तां दियांगा जे मेरा बिना इश्तियार अंदर आएगा ते मैं तां फंड दियांगा इंज ना आख्या करो जे तुहानू कोई नमाज दी दावत देना जाए ते आखे नमाज पढ़िया करो तुम इंज ना आख्या करो जी साडा मस्जिद नाल बड़ा प्यार है मस्जिद विच कलीन मैं ही ते विछाए ने अल्लाह दा वास्ता है अपनियां नेकियां बर्बाद ना करो अल्लाह दा वास्ता इंज ना आख्या करो रमजान च सहरियां भी मैं ही कराना ते अफतारियां भी मैं ही कराना खां इंज ना आख्या करो अल्लाह दा वास्ता जे ऐसा ना होवे कियामत वाले दिन नेकियां बर्बाद हो जान मेरे अल्लाह मेरे नबी पाक सलाम फरमांदे ने बंदा अल्लाह के सामने अपने अमाल पेश करेगा ते अल्लाह फरमाएंगे कज़ब ता तू झूठ बोलता पिया है तू ते सारा कुछ तां करदा से ताकि आखिया जाए बड़ा बड़ा सखी आदमी है और फिर मेरे पैगंबर ने फरमाया इन्हां तिन्नां बंदियां नूं जंजीरां विच जकड़िया जाएगा जहन्नम तक घसीटिया जाएगा ते घसीट के जहन्नम दे करीब लिजा के फिर इन्हां नूं उल्टियां करके जहन्नम जहन्नम दे गड़े दे विच सुट दिता जाएगा तिन्ने बंदे जहन्नम च चले जान के सिर्फ इस वजह तो इन्हां दी नीयत खालिस नहीं होएगी इन्हां दी नीयत अंदर इखलास नहीं होएगा रावी बयान करता है मैं हदीस हजरत अबू हुरैरा रजी अल्लाह तआला को सुन लई ते सुन के फिर मैं हजरत अमीर माविया रजी अल्लाह तआला को चला गया फरमाते ने मैं हजरत अमीर माविया रजी अल्लाह तआला ने अर्ज की जी मैं तुम एक हदीस ना सुनावा जी जी क्यों नहीं सुनाओ फरमाते ने मैं जनाब अमीर माविया रजी अल्लाह तआला ने हदीस पेश कर दी ते हजरत अमीर माविया रजी अल्लाह तआला ने एक हदीस सुन के रोन लग पे अखा चो आंसू बहन लग पे इतना रोए अमीर माविया इतना रोए इतना रोए फरमाते ने मैं वेख करके तसव्वुर कर लिया कि अज रो रो करके मेरे माविया फौत हो जाएंगे आज इन्हां दी मौत वाकई हो जाएगी हजरत मोहतरम अपने अमाल नूं अल्लाह दी रज़ा वास्ते खालिस कर लो अपनियां नेकियां नूं अल्लाह दी रज़ा वास्ते खालिस कर लो फेसबुक दे फितने तो बच जाओ व्हाट्सएप दे फितने तो बच जाओ सोशल मीडिया दे फितनियां तो अपने आप नूं बचा लो बस दिल विच होवे अल्लाह नेकी मैं करां तेनू पता होवे दूजा किसी नूं ना पता होवे अल्लाह मैं तेरी रज़ा वास्ते अमल करदा पिया खां खालिक कायनात दा कुरान बयान करदा है फरमाया इन्नल मुनाफिकीन फी दर्किल असफल मिनन नार वलम तजिद लहुम नसीरा इल्लल लज़ीन ताबू व अस्लहू व अतसमू बिल्लाहि व अख़लसू دينهم لله فأولئك مع المؤمنين وسوف يؤتي الله المؤمنين أجرا عظيما وآخر دعوانا أن الحمد لله رب العالمين Thank you.
لکھ دیں دینج بلا زینج نہیں نا احباب بھائی بھرپور طریقے نال تعاون کر لو اللہ تم جو خیر عطا فرمائے اللہ تم برکت عطا فرمائے بس 25 جنوری دا خطبہ جمعہ یعنی آئندہ جڑا خطبہ جمعہ آ رہا ہے اور انشاءاللہ اسی مسجد دے اندر عظیم سکالر فضیلت الشیخ حضرت علامہ عبداللہ ناصر رحمانی کراچی والے وہ انشاءاللہ آئندہ خطبہ جمعہ ارشاد فرمان گے سارے دوست احباب آؤ گے نا ماشاءاللہ ہاں جی شاہ صاحب نے رکھا شاہ صاحب دی اپیل تے مطلب انہاں جمعہ دیتا ہے تو انشاءاللہ آئندہ جمعہ ہاں جی ساڈے محترم بھائی اسحاق ریحان رحمت اللہ علیہ انہاں دے اظہار افسوس واسطے وہ آ رہے سن تو نال آخیا بھی چلو شیخ کولوں علمی باتاں بھی سن لیاں جان بہت بڑے شیخ نے حضرت علامہ عبداللہ ناصر رحمانی حافظہ اللہ تعالی تو سارے دوست احباب بھائی ضرور آئندہ خطبہ جمعہ اندر تشریف لے کے آنا اللہ تن جدہ خیر عطا فرمائے آج رات بعد نماز مغرب درس قرآن مولانا اسماعیل عتیق صاحب جامع مسجد مقدس اہل حدیث فاروق ٹاؤن دے اندر مولانا اسماعیل عتیق صاحب دا درس قرآن ہوئے گا مغرب تو بعد سعید مسجد کلیم شہید کلونی دے اندر انشاءاللہ مغرب تو بعد میں درس قرآن دیاں گا انشاءاللہ سارے دوست احباب وہ دے اندر بھی تشریف لے کے آنا احسان یوسف مل وہی بیک سائڈ تے گلی نمبر 5 دے اندر یسرب کلونی فتح آباد دے اندر پروگرام اثر تو بعد ہوئے گا اثر تو بعد میں انشاءاللہ اتھے درس دیاں گا آج جی ہنے اثر تو بعد انشاءاللہ یسرب کلونی دے اندر اور اسی طرح حاجی برکت اللہ برکت صاحب بیمار نے انہاں واسطے دعا کرنی اللہ تعالیٰ انہاں دے صحت عطا فرمائے اللہ رب العزت اور بھی جتنے مسلمان بیمار نے سب نو شفا عطا فرمائے ہمارا داتا خدا اور کیا چاہیے رہنما مصطفیٰ اور کیا چاہیے جن کے کہنے سے بابِ بہشت کھولے ہم کو ان کی سوا اور کیا چاہیے ہمارا داتا خدا اور کیا چاہیے الحمدللہ نحمده ونستعینه ونستغفره ونعوذ باللہ من شرور انفسنا ومن سیئات اعمالنا من یهده اللہ فلا مضل له ومن یضلله فلا هادی له ونشهد ان لا الہ الا اللہ وحدہ لا شریک له ونشهد ان محمد عبده ورسوله اما بعد فان خیر الحدیث کتاب اللہ وخیر الہدی ہدی محمد صلی اللہ تعالی علیہ وسلم وشر الامور محدثاتها وكل محدثة بدعة وكل بدعة ضلالة وكل ضلالة في النار اللهم صل على محمد وعلى آل محمد كما صليت على ابراهيم وعلى آل ابراهيم انك حميد مجيد اللهم بارك على محمد وعلى آل محمد كما باركت على ابراهيم وعلى آل ابراهيم انك حميد مجيد
اعوذ باللہ من الشیطان الرجیم بسم اللہ الرحمن الرحیم ان المنافقین فی الدرک الاسفل من النار ولن تجد لهم نصیرا الا الذین تابوا واصلحوا واعتصموا باللہ واخلصوا دینهم للہ فَأُولَئِكَ مَعَ الْمُؤْمِنِينَ وَسَوْفَ يُؤْتِ اللَّهُ الْمُؤْمِنِينَ أَجْرًا عَظِيمًا صدق اللہ العظیم وصدق رسوله النبی الکریم ونحن علی ذلک من الشاہدین والشاکرین والحمد للہ رب العالمین